जस्ट भी देख रहे हो तुम मैं के पी सिंह तुहाड़ा स्वागत करता पर पंजाब दे विच सुपर संडे सियासत का होन जा रहा इस सुपर संडे के विचाले लोग उलझे पए आ कि किस रैली में जाण तो सियासत भी उलझी पई है कि रैली लई लोगों को इकट्ठा किवें किया जाए क्योंकि दावे वड्डे वड्डे कर दिते कि किन्ने लख लोग पहुँचण के तो रैली साडी सफल हो जाएगी। लंबी तो पटियाले तक रैलियां का जोर लग्या होया इस सब दे विचाले बरगाड़ी भी आता है। बरगाड़ी दे विच वखरा कट होगा पर सवाल एको ही है कि सुखबीर सिंह बादल दे काफले का विरोध होया तो साबका मुख्यमंत्री प्रकाश सिंह बादल दे काफले का विरोध होया तो इस सब दे विचाले अकाली दल कह रहा कि सरकार है साढ़े खिलाफ साजिश रच रही है। इस सब दे विचाले वो प्रैस कॉन्फ्रेंस भी कर देंदे आ तो यह विरोध क्यों किया जाता इसकी सी बी आई जांच की मांग भी की जा रही है क्योंकि सुखबीर सिंह बादल दे काफले जिहड़ा हमला होया उसकी सी बी आई जांच की मांग अकाली दल कर रहा। असं एको सवाल पूछांगे लंबी तो पटियाले तक बादल क्या रोक कौन रहा डिबेट कादे ते करनी हैगी कि बिंदुआं ते होनी है तीन तस्वीरां तुसीं देखो तुहानूं समझ आ जाएगी कि डिबेट क्यों करनी पै रही है। पटियाला रैली तो पहला अकालियों लिए पंगे पए हुए तीन तस्वीरां तुसीं देख रहे हो सुखबीर सिंह बादल का विरोध होया इस संगरूर दे विच विरोध होया। दूजी तस्वीर तुसीं देख रहे हो टकसालियां ने ना कर दित्तियां मीडिया के हवाले जिहड़ियां खबरां आईयां टकसाली आगू सेवा सिंह सेखवां ने रैली च जाण तों टाला वट लिया। इस सब दे विचाले रतन सिंह अजनाला का बयान हुंदा कि मेरी सेहत खराब है मैं जा नहीं सकता का तो सवाल यह है कि सेहत है जी वो ऐतवार तक दुरुस्त हो सकती कि नहीं हो सकती सवाल यह भी पूछा जाएगा क्योंकि पहला किवें पता लग गया कि सेहत है जी उस तक दुरुस्त नहीं हो सकती कि किहड़ा सेहत का सर्टिफिकेट जिहड़ा वो टकसाली आगू अकालियों नूं दे रहा सवाल इसे भी पूछा जाएगा क्योंकि प्रकाश सिंह बादल लगातार ये होके दे रहे हैं कि सारियां नूं उत्थे आना चाहिए एक कोर कमेटी का फैसला होया तो तीजी तस्वीर तुम देख रहे हो प्रकाश सिंह बादल का विरोध होया बठिंडा के मोड़ मंडी में काफिला जा रहा है तो उत्थे विरोध होया ये तीन तस्वीर जिहड़ियां वो अकाली दल लई राह औखा कर दियां पईयां ने पटियाले तक का तो कह की रहे डॉक्टर दलजीत सिंह चीमा तो रतन सिंह अजनाला पहला सुन लीजिए। श्रोमणी अकाली दल दे नाल आ मैं जमया ही अकाली दल दा मरना भी अकाली दल दा कोई पार्टी छड्डण दा मेरा सवाल नहीं जित्थों तक सत दी रैली दा सवाल आ मेरी सेहत ठीक नहीं इस करके मैं जा मैं समझदा कि स्टेट गवर्नमेंट जिहड़ी आ सीधे तौर दे उत्ते इस सारे कम्मां वास्ते दोषी आ और ये स्टेट का हालात जी है वह खराब करने वाले पास जी है वह तुरी हुई है अब माहौल बन रहा ये कल कि वही ब्लडशेड हो सकती है कि साडा वर्कर भी मौके के उत्ते गुस्सा खा के जो वार बार इस तरह दिया इंसीडेंट होंदिया तो कि वड्डा टकराव भी हो सकता और भी जिम्मेवारी मैं समझदा कि सीधी जी है वह स्टेट गवर्नमेंट की होएगी जो कल कोई वड्डा नुकसान हो जाए कि ड्राइवर जड़ा वह यहोजी स्थिति के बैलेंस ना रख पाए वो गड्डी के थले कोई रगड़िया जाए ये जान बुझ के भी किसी को धक्का दे के गड्डी दे के भेज सकते हैं कि कल होर कोई नहीं तो इस गल का रौला पावे कि देखो ये इस काम वास्ते प्रोटेस्ट करते पे से तेन गड्डी थले दे दिता गया। वड्डा सवाल पूछा कि इस बहस के वड्डा सवाल असं यह पूछा कि पटियाला रैली लिए अकालिया के काफले अगे बैरीयर कौन ला रहा इस सवाल से बहस करा खास पैनल साढ़ा इतने स्टूडियो के मौजूद है हम तुहाड़ा तारफ करा रहे सुखबीर सिंह बाजवा सीनियर पत्रकार ने बाजवा साहब तुहाड़ा बहुत स्वागत है अमरजीत तारना तारनी श्रोमणी अकाली दल तो ने तारनी साहब तुहाड़ा बहुत स्वागत है सुरजीत सिंह स्वैच कांग्रेस तो हाँ स्वैच साहब तुहाड़ा बहुत स्वागत है जसदेव सिंह आम आदमी पार्टी जसदेव तुहाड़ा बहुत स्वागत है तिने ही नुमाइंदे जिहड़े सियासी पार्टी है तिने वकील है आपकी पार्टी की वकालत करन गए थे। सब तो पहला सवाल स्वैच साहब तुहानू है स्वैच साहब सरकार साजिश कर रही है अकालियों के खिलाफ। देखो चीमा साहब के बयान से मैं बड़ा हादसा आता है सरकार सियासत कर रही है साजिश कर रही है सियासत तुसी करदे पे हो ये मतलब इदां दे बयान ओ जो उदों हुंदे ने जदों पैरां थल्लों मिट्टी खिस गई होवे जमीन खिस चुकी होवे ते अगे जिहड़ा कोई राह नज़र ना आउंदा होवे अकाली दल दी इस तों अगे इक होर सवाल हैगा इस तों अगे सवाल हैगा ला एंड आर्डर तुहाडे तों बाहर आ नहीं देखो लॉ एंड ऑर्डर साढ़े कंप्लीट पूरा सरकार का जिहड़ा कंट्रोल हैगा तो किसी नूं भी लॉ एंड ऑर्डर जिहड़ा हैगा कानून अपने हाथ दे विच लैण दी इजाजत नहीं दित्ती जाएगी। लोगों भी मेरी बेनती इहो हैगी है सरकार की बेनती है साडी पार्टी की बेनती यही हैगी है कि जिहड़ा विरोध करन दा प्रोटेस्ट करन दा एक शांतमई ढंग हुंदा है
लेकिन अपने हाथ दे विच कानून लेना ये किसी ना असि बनता है कृपाना निकल रही सोहज साहब तस्वीर देखो तुसीं नहीं वायलेंस के असं खिलाफ हैं लोगों को कहने देखो वायलेंस नाल नहीं प्रोटेस्ट करने का तरीका लोकतंत्र ढंग जमहूरी ढंग अपना कर जाहर कर हाँ लोगों का रोह हैगा अकाली दल के खिलाफ तो वह रोह तुम देख लिया कितने तक पहुँच गए अज वो और रो जे अकाली दल के आपदे आप मेन आधार से जरा टकसाली आगू जोड़े सके अकाली दल के वो आप खुद कह रहे हैं अजनाल साहब ने तुम ध्यान सुनो उन्होंने पता की किया उन्होंने कहा कि यह रैली श्रोमणी अकाली दल की रैली नहीं हैगी रैली बादल कहती है मैं बादल कहती रैली नहीं जाना मैं श्रोमणी अकाली दल का मैंबर हैगा वह जो है खड़ा लेकिन मैं बादल के नाल नहीं खड़ा है नाला सामने किथे गया है तो अनु कहता वो समझो जरा अनु तुसी बयान नु समझो जरा ओदे पढ़ो ना तुसी पढ़ो ना समझाओ अच्छा जैसे से आम आदमी पार्टी नु ते कांग्रेस नु बसा दे दितियां जान अकालियों नु बसा मैंने दती जान ए आज प्रेस कॉन्फ्रेंस दे इल्जाम लगाया तुसी फ्रेंडशिप मैच खेड़ दे पे हो आम आदमी पार्टी ते कांग्रेस नहीं फ्रेंडशिप मैच वाला तो कोई सवाल ही नहीं पैदा होता बट एक पिछले कुछ दिनों च पहला अटैक नहीं है सबका डिप्टी सीएम के उपर पहला भी अटैक होया तो वो भी जो गुस्सा सीगा पंथक मतलब सिख जथेबंदियां ने ही किया क्योंकि बैबल कला कांड जो होया या बैबल की जिहड़ी फायरिंग हुई जरा बरगाड़ी च सैक्रिलेज का इशू है जिवें हुण तां भावें जस्सी रणजीत सिंह कमीशन की रिपोर्ट आ गई पर जो रिपोर्ट नहीं भी आई सी तां भी लोगों को पता सीगा कि भी जिहड़ी गोली चली है वह किदे इशारे ते चली है जिहड़े बेअदबियां हुई वह किदे इशारे ते हुई आ भी लोगों को पता सीगा हर एक बच्चे नूं पंजाब दे पता सीगा बजुर्ग नूं पता सीगा नौजवान नूं पता सीगा जे ना पता हुंदा तां जस्सी रणजीत सिंह कमीशन दी रिपोर्ट तों पहलां ही 2017 दी असैंबली इलैक्शन चरण नतीजा तुसीं विरोध नूं सही ठहरा रहे हो हैं तुसीं विरोध नूं सही ठहरा रहे हो नहीं विरोध देखो विरोध दो इह मैं उसे ते आ रहा कि देखो भावें यूएसए च इहनां ते अटैक होया ठीक है ਭਾਵੇਂ ਇੱਥੇ ਅਟੈਕ ਹੋਇਆ ਸਾਡੀ ਪਾਰਟੀ ਨੇ ਅਟੈਕ ਦੀ ਹਮੇਸ਼ਾ ਨਿੰਦਾ ਹੀ ਕੀਤੀ ਹੈ ਠੀਕ ਹੈ ਨਾ ਅਤੇ ਇਹ ਵੀ ਯਾਦ ਕਰਾਇਆ ਕਿ ਇੱਕ ਪਾਸੇ ਖਾਲਸਾ ਏਡ ਹੈ ਠੀਕ ਹੈ ਖਾਲਸਾ ਏਡ ਜੋ ਸਿੱਖਾਂ ਦਾ ਨਾਂ ਪੰਜਾਬੀਆਂ ਦਾ ਨਾਂ ਉੱਚਾ ਲੈ ਕੇ ਜਾ ਰਹੀ ਹੈ ਉਸ ਸੰਸਥਾ ਸਾਨੂੰ ਉਸ ਤੋਂ ਇਗਜ਼ਾਮਪਲ ਲੈਣਾ ਚਾਹੀਦਾ ਹੈ ਨਾ ਕਿ ਇੱਦਾਂ ਦੇ ਅਟੈਕ ਕਰਕੇ ਸਿੱਖਾਂ ਦਾ ਜਿਹੜਾ ਨਾਮ ਹੈ ਪੂਰੇ ਸਿਰਫ ਦੇਸ਼ ਨਹੀਂ ਪੂਰੇ ਵਿਸ਼ਵ 'ਚ ਖਰਾਬ ਹੁੰਦਾ ਠੀਕ ਹੈ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਜ਼ਰੂਰ पर उस सज़ा हुण प्रॉब्लम यह भी है ना कि लोगों से जो रोस है तुसी देखो ना जिन्होंने सज़ा देनी है वह दोषियों के घर जाके रैलियां कर रहे हैं जिहड़े दोषी ने वह रैलियां कर रहे हैं जाके जिन्होंने सज़ा देनी है ठीक है ना नहीं फ्रेंडशिप मैच किंदा होया तुहाडा कि इहनां दा फ्रेंडशिप मैच तो जनता ही जवाब देगी ना मतलब असी तो इस स्टेज के उपर फ्रेंडशिप मैच तो असी शुरू तो कह रहे कि भी हाँ जी कांग्रेस क्यों नहीं एक्शन लै रही मैं तो बहुत वारी थोड़े राही किन्नी वारी मुद्दा चक्या भावे 31,000 करोड़ का प्रोक्योरमेंट स्कैम सीगा भावें एस टी एफ की रिपोर्ट सी भावें कुछ सीगा क्यों नहीं लोगों ने थोनू लोगों के तुसी दरबार च जाके तुसी जवाब दई क्यों नहीं देंदे जदों तुसी बादलों नू अकाली दल के रहनुमाओं नू तुसी खुला छड़ता तुसी ठीक है ठीक है अमरजीत धारनी अमरजीत धारनी पंजाब दे विच मुद्दा जिक्र नहीं हो रहा दो परिवारों की सियासत चल रही है सर देखो मुद्दों का जिक्र ये तो कांग्रेस की जिहड़ी हैगी नलायकी वाली गल हैगी है और थानू पता है कि पंजाब दे विच जिहड़ी कांग्रेस गौरमेंट सी हर फ्रंट ते फेल हो चुकी है और फेल होने दे रीज़न करके ही वह देखो ना कदे जिहड़ियां राष्ट्रीय पार्टियां आउंदी है वो तो चलो इस तरह के जो सरकार होंगी है जो सरकार रैलियां कर लग जाए तो उन्होंने की कहना चाहते हैं सरकार वाले रैली करके की लोगों के मैसेज देना चाहते हैं कि सरकार भी रैलियां करने की लोड़ पैंदी हुंदी है सो अज जिहड़ी हैगी है सरकार जे तुसी देखो एक कल का हासोहीणा बड़ा काम होया वा करदे ही रैलियां फिर देखो असी तां सरकार नूं जगाउण दा काम कर रहे हैं साडा काम हैगा सरकार वे तुसी वी रैलियां करदे सीगे बिल्कुल नहीं असी दसना पै रिहा सीगा असी आ काम करते नहीं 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 ओ गल होर है असी तां जे कुछ करदे सी ओ गणाउंदे सी इह तां कुछ नहीं करदे की गणाउणा चाहुंदे आ सवाल तां इह हैगा ना देखो कल तुसी की गणाउणा चाहुंदे हो रैली दे विच असी रैली दे विच असी कहिंदे आ भी इन्हां ने एक मैनीफेस्टो बनाया मैनीफेस्टो दे विच बहुत सारे लारे ला के लोकां नूं झूठ बोल के अपनी सरकार बनाई सरकार बना के अज तुसी उस दे नां ते एक गल करके दसो तुसी अज दा तुसी सारे ट्रिब्यून दे एडिटोरियल या होर अखबारां दे देखो
40,000 ਰੁਪਿਆ ਅਧਿਆਪਕਾਂ ਦੀ ਜਿਹੜਿਆਂ ਦੀ ਤਨਖਾਹ ਸੀ ਉਹ ਕੱਟ ਕੇ 15 ਕਰਤੀ। ਸਰਵ ਸਿੱਖਿਆ ਅਭਿਆਨ ਵੱਲੋਂ ਇਹਨਾਂ ਨੂੰ 20,000 ਆ ਰਿਹਾ, 5,000 ਸਰਕਾਰ ਦੀ ਨਾਕਾਮੀ ਆ, ਤੁਹਾਡੇ ਵੇਲੇ ਦੀ ਨਾਕਾਮੀ ਅੱਗੇ ਵਧੀਆ ਕਿਹੜੀ? ਅਸੀਂ ਤਾਂ 40,000 ਰੁਪਇਆ ਦੇ ਰਹੇ ਸੀ, ਅਸੀਂ ਤਾਂ 40 ਦੇ ਰਹੇ ਸੀ, ਅਸੀਂ ਤਾਂ 40 ਵਾਲੀ ਗੱਲ ਜੋ ਹਾਈ ਕੋਰਟ ਨੇ ਵੀ ਕਰਿਆ, ਗਵਰਨਮੈਂਟ ਨੇ ਵੀ ਕਰਿਆ, ਅਸੀਂ ਤਾਂ ਉਹਦੇ ਲਈ ਤਿਆਰ ਸੀ। ਦੇਖੋ ਨਾ, 40,000 ਦੇਣ ਦੀ ਬਜਾਏ ਜਿਹੜੇ ਬੰਦੇ 40,000 ਤੇ ਲੱਗੇ ਹੋਏ ਹੈਗੇ ਆ ਉਹਨਾਂ ਦੀ ਕੱਟ ਕਰਕੇ ਤੁਸੀਂ 15 ਪਰ ਲਿਆ ਰਹੇ, ਕੀ ਸੋਚ ਕੇ ਲਿਆ ਰਹੇ? ਕੀ ਤੁਹਾਡੇ ਮਤਲਬ ਬਜਟ ਬਣਾਉਣ ਦਾ ਕੀ ਤਰੀਕਾ ਇਹ? ਤੁਸੀਂ ਤਾਂ ਜਬਰ ਵਿਰੋਧੀ ਰਾਜ ਰੱਖੀ ਆ ਨਾ, ਤੁਸੀਂ ਤਾਂ ਮੁੱਦਿਆਂ ਦੇ ਜਬਰੀ ਬ੍ਰੇਕ ਲੈਣਾ, ਬ੍ਰੇਕ ਤੋਂ ਵਾਪਸ ਆਵਾਂਗੇ। ਸਵਾਲ ਬਹੁਤ ਸਾਰੇ ਹੈਗੇ ਆ, ਵਿਰੋਧ ਅਕਾਲੀਆਂ ਦਾ ਹੋ ਰਿਹਾ ਤੇ ਸਵਾਲ ਆ ਜਿਹੜੇ ਸਿਆਸੀ ਵਿਰੋਧੀਆਂ ਚੁੱਕੇ ਜਾ ਰਿਹਾ ਉਹਨਾਂ ਤੇ ਕਿਉਂ ਸਵਾਲ ਚੁੱਕੇ ਜਾ ਰਿਹਾ? ਸਵਾਲ ਇਹ ਹੈਗਾ, ਬ੍ਰੇਕ ਤੋਂ ਬਾਅਦ ਵਾਪਸ ਆ ਕੇ ਇਹ ਸਵਾਲ ਪੁੱਛਾਂਗੇ ਜ਼ਰੂਰ। ਪਟਿਆਲਾ ਰੈਲੀ ਲਈ ਅਕਾਲੀਆਂ ਦੇ ਕਾਫਲੇ ਅੱਗੇ ਬੈਰੀਅਰ ਕੌਣ ਲਾ ਰਿਹਾ? ਸੁਖਬੀਰ ਸਿੰਘ ਬਾਜਵਾ, ਇਹ ਕਹਿ ਰਹੀ ਹੈ ਸਰਕਾਰ ਲਾ ਰਹੀ ਹੈ ਬੈਰੀਅਰ, ਸਰਕਾਰ ਰੋਕ ਰਹੀ ਹੈ, ਸਰਕਾਰ ਰੋਕ ਰਹੀ ਹੈ ਜਾਂ ਸਰਕਾਰ ਉਤਸ਼ਾਹਿਤ ਕਰ ਰਹੀ ਹੈ? ਦੇਖੋ ਗੱਲ ਕੀ ਹੈ ਕਿ ਮੈਂ ਤਾਂ ਇੱਕ ਗੱਲ ਦੇਖਦਾ ਕਿ ਜਿਹੜੇ ਪੋਲੀਟੀਕਲ ਪਾਰਟੀਆਂ ਜਦੋਂ ਓਪੋਜੀਸ਼ਨ 'ਚ ਆਉਂਦੀਆਂ ਨੇ ਪਤਾ ਨਹੀਂ ਜਿਹੜਾ ਸੱਤਾ 'ਚ ਪਾਰਟੀ 'ਚ ਆਉਂਦਾ ਉਹਦਾ ਜ਼ਰੂਰ ਵਿਰੋਧ ਕਰਦੀਆਂ ਨੇ, ਜਾਂ ਮਿੱਥ ਕੇ ਆਉਂਦੀਆਂ ਨੇ, ਚਾਹੇ ਸੈਂਟਰ ਸਰਕਾਰ ਲਾਓ ਚਾਹੇ ਸਟੇਟ ਦੀ ਲਾਓ। ਅੱਜ ਇਹ ਅਕਾਲੀ ਦਲ ਲੀਡਰ ਬਾਹਰ ਬੈਠਾ ਅਤੇ ਅੱਜ ਉਹਨਾਂ ਨੂੰ ਹਰ ਅੱਤਿਆਚਾਰ ਲੱਗ ਰਿਹਾ, ਕੱਟ ਇਹਨਾਂ ਨੇ ਵੀ ਨਹੀਂ ਕੀਤੀ ਜਦੋਂ ਇਲੈਕਸ਼ਨਾਂ ਦੀਆਂ ਛੋਟੀਆਂ ਹੋਈਆਂ ਵੱਡੀਆਂ ਹੋਈਆਂ ਸੇਮ ਇੱਦਾਂ ਕਰਕੇ ਚੱਲਿਆ ਕੇ ਜਿਹੜੀ। ਲੇਕਿਨ ਮਾੜੀ ਗੱਲ ਹੈ ਜਿਹੜੀ ਪਰੰਪਰਾ ਜਿਹੜੀ ਨਾ ਇਹ ਤੋੜਨੀ ਚਾਹੀਦੀ ਹੈ, ਕਿਉਂਕਿ ਹੁਣ ਬੈਰੀਗੇਡ ਦੀ ਗੱਲ ਕਰੋ, ਰੋਕਣ ਦੀ ਗੱਲ ਕਰੋ, ਇੱਕ ਜੇ ਤਾਂ ਬਾਦਲ ਪਰਿਵਾਰ ਦੇ ਕੋਈ ਮੈਂ ਉਦਾਂ ਹੀ ਕੋਈ ਅਟੈਕ ਵੀ ਕਰ ਰਿਹਾ ਜਾਂ ਕੋਈ ਪੱਥਰਬਾਜ਼ੀ ਕਰ ਰਿਹਾ ਮਾੜੀ ਗੱਲ ਹੈ, ਲੇਕਿਨ ਇਹ ਜੋ ਚੱਲ ਰਿਹਾ ਕਿ ਕੋਈ ਤੁਸੀਂ ਕਿਸੇ ਨੂੰ ਪੁੱਛ ਲਓ ਆ ਕੇ 10 ਸਾਲ 'ਚ ਕੀ ਹੋਇਆ ਜਾਂ 1 ਸਾਲ 7 ਮਹੀਨੇ 'ਚ ਕੀ ਹੋਇਆ, ਆਪਾਂ ਉਹਦੀਆਂ ਪ੍ਰਾਪਤੀਆਂ ਵੇਖਣ ਲੱਗ ਗਏ ਆ ਕੇ, ਇਹ ਮਾੜੀ ਗੱਲ ਆ ਮੇਰੇ ਖਿਆਲ 'ਚ। ਤੁਸੀਂ ਆਪਣੀ ਉਹ ਗੱਲ ਕਰੋ ਵੀ ਇਹ ਜਿਹੜੀ ਫੈਕਟਸ ਦੀ ਗੱਲ ਕਰੋ ਆ ਕੇ, ਤੁਸੀਂ ਹੈਰਾਨ ਹੋਵੋਗੇ ਜਿਹੜੇ ਜਿਹੜਾ ਕਮਿਸ਼ਨ ਬਣਿਆ ਸੀ ਆ ਕੇ FIR ਲੌਂਚ ਹੋਈ ਸਰੀ, ਉਹ 'ਚ ਇਹ ਨਹੀਂ ਕਿ ਇਕੱਲੇ ਕਾਂਗਰਸੀਆਂ ਦਾ ਹੀ ਬੰਦਿਆਂ ਨੂੰ ਜਾਂ ਕੋਈ ਵਰਕਰਾਂ ਦਾ ਹੀ ਆ, ਅਕਾਲੀਆਂ ਦਲ ਦਾ ਵੀ ਕਈ ਬੰਦੇ ਸੀ ਜਿਹੜੇ ਪਰਚਾ ਗਲਤ ਹੋਇਆ ਸੀ ਉਸ ਟਾਈਮ ਰੰਜਿਸ਼ 'ਚ, ਉਹ ਠੀਕ ਹੋਏ ਨੇ। ਇਹ ਮੇਰਾ ਇੰਨੀ ਹੈਗੀ ਹੈ ਕਿ ਜਿਹੜੇ ਬੈਰੀਕੇਡਸ ਜਿਹੜੇ ਨਾ ਇਹਨਾਂ ਦੇ ਮਨਾਂ ਦੇ ਵਿੱਚ ਲੱਗੇ ਨੇ, ਜਿਹੜੇ ਹਰਡਲਸ ਨੇ ਆਪਸ 'ਚ ਬਣੀਆਂ ਗਿਆ। ਹੁਣ ਲੜਾਈ ਤਾਂ ਪਰਿਵਾਰਾਂ 'ਚ ਚੱਲ ਰਹੀ, KP ਬਿਲਕੁਲ ਸਹੀ ਹੈ, ਲੜਾਈ ਪਰਿਵਾਰਾਂ ਦੀ ਹੈ। ਪਹਿਲਾਂ ਉਹਨੇ ਗੱਲ ਕੀਤੀ ਕਪਤਾਨ ਸਾਹਿਬ ਕਹਿੰਦੇ ਕਿ ਮੈਂ ਇੱਥੇ ਰੈਲੀ ਕਰਾਂਗਾ ਡੇਟ ਅਸੀਂ ਜਾ ਕੇ, 2 ਦਿਨ ਬਾਅਦ ਫਿਰ ਉਹ ਬਾਦਲ ਸਾਹਿਬ ਕਹਿੰਦੇ ਕਰਨਾ ਹੈ। ਹੁਣ ਵੱਡੀ ਚੈਲੇਂਜ ਗਲਤ ਇਹ ਜਿਹੜੇ ਟਕਸਾਲੀ ਨੇਤਾ ਨੇ ਜਿਹੜਾ ਬਾਦਲ ਪਾ ਖਫਾ ਨੇ, ਕਿਉਂਕਿ ਉਹ ਬਾਦਲ ਸਾਹਿਬ ਆਪ ਕਹਿੰਦੇ ਹੁੰਦੇ ਸੀਗੇ ਵੀ ਜਿਵੇਂ ਜੋ CM ਸੀਗੇ ਤੁਹਾਨੂੰ ਨਹੀਂ ਪਤਾ, ਜਦੋਂ ਮੀਡੀਆ ਨੂੰ ਕਦੀ ਆਫ ਦਾ ਰਿਕਾਰਡ ਵੀ ਗੱਲ ਕਰਨੀ ਸੀ ਵੀ ਸਰਕਾਰ 'ਚ ਕਿਵੇਂ ਚਲਾਉਂਦੇ ਨੇ, ਮੈਨੂੰ ਕਿਵੇਂ ਨੋਚ ਨੋਚ ਕੇ ਕਿਵੇਂ ਮੈਨੂੰ ਪਤਾ ਕੌਣ ਨੇਤਾ ਨੂੰ ਕਿਵੇਂ ਉਹਦੀ ਜਿਹੜੀ ਹੈ ਨਾ ਉਹਨੂੰ ਕਿਵੇਂ ਉਹਦੀ ਈਗੋ ਨੂੰ ਪੱਠੇ ਕਿਵੇਂ ਪਾਉਣੇ ਪੈਂਦੇ ਮੈਨੂੰ ਪਤਾ। ਹੁਣ ਗੱਲ ਕੀ ਹੈ ਕਿ ਹੁਣ ਕਮਾਂਡ ਤੋਂ ਅੱਜ ਗਵਾਇਆ ਤਾਂ ਚਲੋ ਜੋ ਮਰਜ਼ੀ ਕਹਿ ਲਓ, ਪਹਿਲਾਂ ਨਾਰਾਜ਼ਗੀ ਸੀਗੀ ਲੇਕਿਨ ਹੁਣ ਕਹਿ ਦਿੱਤਾ ਕਿ ਜਦ ਤੱਕ ਇਹ ਪ੍ਰਧਾਨ ਹੈ ਮੈਂ ਜਿਹੜਾ ਚੋਣ 'ਤੇ ਇਲੈਕਸ਼ਨ ਲੜਾਂਗਾ, ਚਾਹੇ ਬ੍ਰਹਮਪੁਰਾ ਹੈ ਚਾਹੇ ਆਪਣਾ ਬਜਨਾਲ ਸਾਹਿਬ ਹੈ, ਮੈਂ ਇਹਨਾਂ ਨੂੰ ਹੁਣ ਡੈਮੇਜ ਕੰਟਰੋਲ ਕਰਨ ਵਾਸਤੇ ਬਹੁਤ ਇੱਕ ਜਿਹੜੀ ਹੈ ਇਹਨਾਂ ਨੂੰ ਚੁਣੌਤੀ ਸਾਹਮਣਾ ਕਰਨਾ ਪੈ ਰਿਹਾ। ਮੈਨੂੰ ਲੱਗਦਾ ਹੈ ਕਿ ਵੀ ਇਹ ਕਰ ਨਾ ਕੀਤਾ ਜਿਵੇਂ ਬੇਅਦਬੀ ਦਾ ਮਾਮਲਾ ਆ ਕੇ ਵੀ ਜੀ ਇਹ 'ਚ ਕੋਈ ਨਹੀਂ, ਬੇਅਦਬੀ ਨੂੰ ਲੈ ਕੇ ਲੋਕਾਂ 'ਚ ਰੋਸ ਵੀ ਹੈ ਜੋ ਮਰਜ਼ੀ ਕਹਿ ਲਓ ਆ ਕੇ, ਲੋਕਾਂ ਨੇ ਦੇਖਿਆ ਕਿ ਲੋਕ ਵਿਰੋਧ ਕਰਦੇ ਪਏ ਆ ਸਪੌਂਸਰਡ ਆ। ਦੇਖੋ ਜੀ ਸਪੌਂਸਰ ਕਰ ਰਹੀ ਇਹ, ਹੁਣ ਤੁਸੀਂ ਰੈਡੀਕਲਸ ਗਰੁੱਪ ਦੀ ਗੱਲ ਕਰ ਲਓ ਆ ਕੇ, ਰੈਡੀਕਲਸ ਜ਼ਿਆਦਾ ਲੱਗੇ ਪਏ ਨੇ ਵੀ ਹੋਣਾ ਕਰ ਰਹੇ ਆ ਕਿ, ਲੇਕਿਨ ਅੰਦਰ ਕਿਸੇ ਨਾ ਕਿਸੇ ਰੂਪ ਦੇ ਵਿੱਚ ਚਾਹੇ ਕੋਈ ਆਮ ਜਨਤਾ ਦਾ ਨਹੀਂ ਆਈ ਹੈਗੇ, ਕਿਉਂਕਿ ਮੈਨੂੰ ਲੱਗਦਾ ਰੈਡੀਕਲਸ ਜ਼ਿਆਦਾ ਵਿਰੋਧ ਕਰਦੇ ਆ, ਕੁਛ ਗੱਲ ਹੈਗੀ ਹੈ ਸਪੌਂਸਰ ਤੁਸੀਂ ਵਰਡ ਕਹਿ ਲਓ ਕੁਛ ਕਹਿ ਲਓ ਆ ਕੇ, ਲੇਕਿਨ ਉਹਨਾਂ ਕੋਲ ਇਸ਼ੂ ਹੈਗਾ ਇੱਕ, ਉਹਦਾ ਵਿਰੋਧ ਕਰ ਰਿਹਾ ਕੋਈ ਵੀ ਕਰ ਰਿਹਾ। ਠੀਕ ਠੀਕ ਹੈ। ਅੰਮ੍ਰਿਤਸਰ ਧਾਰਨੀ, ਤੁਸੀਂ ਕਹਿ ਰਹੇ ਹੋ ਕਿ ਸੁਖਬੀਰ ਬਾਦਲ 'ਤੇ ਜਿਹੜਾ ਉੱਥੇ ਕਾਫਲੇ 'ਤੇ ਹਮਲਾ ਕੀਤਾ ਗਿਆ ਉਹਦੀ CBI ਜਾਂਚ ਹੋਣੀ ਚਾਹੀਦੀ ਹੈ। ਚਲੋ ਮੈਂ ਉਸ ਇਸ਼ੂ ਦੀ ਵੀ ਗੱਲ ਕਰ ਲੂੰਗਾ, ਸਕਿਉਰਿਟੀ ਬ੍ਰਿਜ ਦਾ ਤੁਸੀਂ ਮੁੱਦਾ ਚੱਕਦੇ ਪਏ, ਮੈਂ ਉਸ ਦੀ ਵੀ ਗੱਲ ਕਰੂੰਗਾ। ਜਿਹੜੇ ਤੁਹਾਡੇ ਅੰਦਰਲੇ ਆਗੂ ਨਾਰਾਜ਼ ਹੈਗੇ, ਉਹ ਕਿਉਂ ਨਾਰਾਜ਼ ਹੈਗੇ, ਉਹਨਾਂ ਦੀ ਸਿਹਤ ਕਿਉਂ ਖਰਾਬ ਹੋ ਰਹੀ ਹੈ, ਉਹ ਵੀ ਕੋਈ ਜਾਂਚ ਕਰਾ ਲਓ ਨਾ। ਦੇਖੋ KP ਜੀ, ਜਦੋਂ ਐਡੀ ਵੱਡੀ ਪਾਰਟੀ ਹੋ ਜਾਂਦੀ ਹੈ, ਐਡਾ ਵੱਡਾ ਮਤਲਬ ਪਰਿਵਾਰ ਬਣ ਜਾਂਦਾ ਹੈ, ਤਾਂ ਉਸ ਦੇ ਵਿੱਚ ਨੈਚੁਰਲੀ ਹੈ ਕਿ ਕੁਛ ਬੰਦਿਆਂ ਦੇ ਵਿੱਚ ਪਾਰਲੀਮੈਂਟਰੀ ਕੰਸਟੀਚੁਐਂਸੀ ਹੈਗੀਆਂ। ਇਹ ਜੇ ਆਪਾਂ ਚੁਣਿੰਦਾ ਬੰਦਿਆਂ ਦੀ ਗੱਲ ਕਰੀਏ, ਚੁਣੇ ਹੋਏ ਜੀ 13 MP ਸੀਟ ਦੀ ਗੱਲ ਕਰਦੇ ਹਾਂ, ਇੱਕ ਤੁਹਾਡੇ MP ਸਾਹਿਬ ਨਾਰਾਜ਼ ਆ, ਦੋ ਸਾਬਕਾ MP ਨਾਰਾਜ਼ ਹੋਏ ਪਏ ਆ, SGPC ਫਾਰਮਰ ਹੈਗਾ, SGPC ਪ੍ਰਧਾਨ ਰਹੇ, ਫਾਰਮਰ ਪ੍ਰੈਜ਼ੀਡੈਂਟ ਨਾਰਾਜ਼ ਹੋਏ ਪਏ ਆ, ਹੋਰ ਕਿਹੜੇ ਬੰਦੇ ਦਾ ਜ਼ਿਕਰ ਕਰੀਏ ਦੱਸੋ। SGPC ਫਾਰਮਰ ਪ੍ਰੈਜ਼ੀਡੈਂਟ ਜਿਹੜੇ ਹੈਗੇ ਆ ਉਹਨਾਂ ਨੇ ਕੱਲ ਉੱਥੇ ਪ੍ਰੈਸ ਕਾਨਫਰੰਸ ਕਰਕੇ
लुधियाना दे विच उन्होंने क्लीयर करता भी बिल्कुल मेरे जे कोई गल हैगी सी मैं अपने मनों कहती इस तरह के रुस्से जिहड़े हैगे पार्टियां दे विच हुंदे आ। उस तो पहला एक प्रैस कॉन्फ्रेंस जिहड़ी हैगी अमृतसर दे विच जिहड़े माझे दे जिन्ने साडे बहुत ही सत्कारयोग पार्टी दे जिहड़े जिन्हां कहने आ धरोहर पार्टी दी उन्होंने मीटिंग करी। मीटिंग करके उन्होंने ठीक है गिले शिकवे मना दे विच हुंदे आ हर पार्टी दे विच हुंदे हर ग्रुप दे विच हुंदे आ उन्होंने भी यही गल कही पर असी पार्टी दे नाल पर्दा पाता ही धारनी साहब होर उन्होंने साफ कहता असी रैली च नहीं जाना देखो मैं एक गल दस जी रैली खराब हो रही है देखो ढींडसा साहब है जिहड़े उन्हां दा बेटा बिलकुल तैयारियां करांदा नाल घूम रहे है और उन्होंने कहा भी ठीक है पापा की सेहत खराब है पर असी पार्टी दे नाल है और मैं थोड़े विच है थोड़े नाल घूम रहे हैं तुहानू देख रहे हैं। और नंबर टू बादल साहब की सेहत खराब हुंदी बादल साहब तो उठ के आ गए हैं बादल साहब भी जो सेहत खराब सी उदो नहीं आए देखो जो विधानसभा वाली गल सी उदो मुसीबत पई अकाली दल ते बाहर निकले हो ठीक है फिर तुहाडे लीडरां नूं की होया ए ओही अकाली दल आड़े मोर्चे मोर्चे ते डट रहा रहिंदा है रैली रैली तों भज रहे हो देखो ए हुण मोर्चा ही है एक किस्म दा और मोर्चे दे विच जिहड़े हैगे सारे दे सारे मोर्चे च अकाली दल टुट गया हुण नहीं बिल्कुल नहीं टुटिया हैगा इस तरह दीआं गल्लां हो जांदीआं उहनां दे मनां दे विच हो सकदी है कोई गल होवे ते इह चीज़ां दूर हो जिया करदीआं पार्टी लैवल दीआं गल्लां हैगीआं कोई किसे भी लीडर ने भी ये गल नहीं कही कि असी पार्टी नूं अलविदा करके पार्टी छड़ के जा रहे। सुखबीर सिंह बाजवा अंदरूनी मसला इन्हां दा आपां क्यों चर्चा कर रहे हैं मसला वो लोकां ते बड़ा विश्वास करके उन्होंने जनतां दे रहे ने जी इन्होंने बड़ा मान सत्कार किया वो जिहड़ी अपनी सिखां दी अपनी मिनी पार्लीमेंट एस जी पी सी उहदे प्रधान भी रहे ने जी वो एक एम पी भी रहे जी वो मंत्री भी रहे ने जी इत्थे आके साडे कैबिनेट दे नाल साहब ਉਹ ਜਿੰਨੇ ਬੰਦੇ ਨੇ ਜੀ ਟੋਟਲੀ ਇਹ ਉਹ ਲੋਕ ਨੇ ਜਿਹੜੇ ਕਦੀ ਨਾ ਕਦੀ ਕਿਸੇ ਨਾ ਕਿਸੇ ਚੀਜ਼ ਨੂੰ ਲੈ ਕੇ ਉਹ ਦੱਬੀ ਰੱਖਦੇ ਨੇ ਆ ਕੇ ਹੁਣ ਉਹ ਗੱਲ ਕੀ ਉੱਠ ਰਹੀ ਹੈ ਜੀ ਗੱਲ ਤਾਂ ਇਹ ਉੱਠ ਰਹੀ ਆ ਕੇ ਹੁਣ ਅੰਦਰੋਂ ਕਿ ਜਿਹੜੀ ਉਹਨਾਂ ਦੀ ਜਨਰੇਸ਼ਨ ਨੈਕਸਟ ਹੈਗੀ ਹੈ ਇਹ ਜਿਹੜਾ ਬਾਦਲ ਜਿਹੜਾ ਅਕਾਲੀ ਦਲ ਹੈਗਾ ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਉਹਦੀ ਆੜ ਲੈ ਕੇ ਆਪਣੇ ਉਹਨਾਂ ਬਜ਼ੁਰਗਾਂ ਨੂੰ ਮਨਵਾਉਣ ਦੀ ਕੋਸ਼ਿਸ਼ ਕਰਦਾ ਚਾਹੇ ਬੋਨੀ ਕੋਲ ਕਰਵਾ ਲਓ ਚਾਹੇ ਪਰਮਿੰਦਰ ਕੋਲ ਕਰਵਾ ਲਓ ਜਾਂ ਕਿਸੇ ਹੋਰ ਕੋਲ ਕਰਵਾ ਲਓ ਇਹ ਜੋ ਚੱਲ ਰਹੇ ਇੰਟਰਨਲ ਇਹ ਖੁਦ ਵੀ ਜਿਹੜੇ ਹੈਗੇ ਨੇ ਉਹ ਆਪਣੀ ਜੇ ਇੰਨੀ ਗੱਲ ਹੈ ਘੁਬਾਇਆ ਦਾ ਬੇਟਾ ਜਿਹੜਾ ਹੈਗਾ ਉਹ ਤਾਂ ਲੱਗਾ ਕਾਂਗਰਸ ਐਮ ਐਲ ਏ ਗਿਆ ਉਹ ਆਪ ਅਕਾਲੀਆਂ ਦੇ ਐਮ ਐਲ ਏ ਨੇ ਨਾਰਾਜ਼ਗੀ ਪੁਰਾਣੀ ਉਸ ਜੁਮਰ ਜੀ ਗੱਲ ਹੈ ਮੇਰੇ ਉਹ ਆਪਣੇ ਜੋ ਬੇਟਿਆਂ ਦਾ ਸਹਾਰਾ ਲੈ ਕੇ ਨਾ ਜੀ ਇਹ ਚੱਲ ਤਾਂ ਪੂਰੀ ਚੱਲ ਰਹੀ ਹੈ ਜੀ ਉਹਨਾਂ ਨੂੰ ਕਹਿ ਕੇ ਵੀ ਆਪਣਾ ਮਨਾਵਾ ਕਿ ਨਾਰਾਜ਼ਗੀ ਪੂਰੀ ਹੈ ਜੀ ਨਾ ਜਿੰਦਰਾਗੀ ਹੋਈ ਹੈ ਔਰ ਉਹਨਾਂ ਨੂੰ ਜਿਹੜੀ ਨਾਰਾਜ਼ਗੀ ਹੈ ਜੀ ਉਹ ਖਾਸ ਤੌਰ ਸੁਖਬੀਰ ਬਾਦਲ ਤੋਂ ਨਾਰਾਜ਼ਗੀ ਹੈ ਵਿਕਰਮਜੀਤ ਸਿੰਘ ਦੀ ਨਾਰਾਜ਼ਗੀ ਹੈ ਉਹਨਾਂ ਨੂੰ ਲੱਗਦਾ ਵੀ ਪਰਿਵਾਰ ਸੰਭਾਲ ਕੇ ਕੰਮ ਕਰਾ ਰਿਹਾ ਇਹ ਅਕਾਲੀ ਦਲ ਇੱਕ ਪਰਿਵਾਰਕ ਦਲ ਬਣ ਕੇ ਰਹਿ ਗਿਆ ਅਕਾਲੀ ਦਲ ਨਹੀਂ ਰਹਿ ਗਿਆ ਜੀ ਕਿ ਜੋ ਪਹਿਲਾਂ ਪਰੰਪਰਾਵਾਂ ਸੀ ਪੁਰਾਣੀਆਂ ਜੋ ਚੀਜ਼ਾਂ ਸੀ ਆ ਕੇ ਉਹ ਹੁਣ ਨਹੀਂ ਹੈਗੀਆਂ ਔਰ ਜਿਹਦੇ ਕਰਕੇ ਅਕਾਲੀ ਦਲ ਨੂੰ ਠੇਸ ਪਹੁੰਚੀ ਹੈ ਜੀ ਪਹਿਲਾਂ ਕਿਉਂ ਨਹੀਂ ਕੋਈ ਬੋਲੇ ਹੁਣ ਕਿਉਂ ਬੋਲਿਆ ਕਿ ਜਦੋਂ ਮੌਕਾ ਮਿਲਿਆ ਜਦੋਂ ਉਹਨਾਂ ਨੂੰ ਲੱਗਾ ਵੀ ਹੁਣ ਕਹਿਣਾ ਚਾਹੀਦਾ ਆ ਕੇ ਔਰ ਉਹਨਾਂ ਨੇ ਉਦੋਂ ਗੱਲ ਕੀਤੀ ਜਦੋਂ ਅਕਾਲੀ ਦਲ ਆਪ ਖੁਦ ਬੋਰਡ ਸੰਕਟ 'ਚ ਹੈ ਉਹਦੇ ਪਰ ਬੇਦਬੀ ਦੇ ਪੂਰਾ ਜਿਹੜਾ ਸਰਕਾਰ ਨੇ ਇੱਕ ਜਿਹਨੂੰ ਤੁਸੀਂ ਪ੍ਰੋਪੋਗੰਡਾ ਕਹਿ ਲਓ ਰਿਪੋਰਟ ਕਹਿ ਜੋ ਮਰਜ਼ੀ ਕੀ ਜਾ ਕੇ ਸਰਕਾਰ ਉਹਨਾਂ ਨੂੰ ਘੇਰੀ ਬੈਠੀ ਆ ਕੇ ਉਸ ਵਕਤ ਡੈਮੇਜ ਕੰਟਰੋਲ ਦੀ ਬਜਾਏ ਉਹਨਾਂ ਨੂੰ ਬਚਾਉਣ ਦੀ ਬਜਾਏ ਪ੍ਰੈਸ ਕਾਨਫਰੰਸ ਕਰਨ ਦੀ ਬਜਾਏ ਉਹ ਕੀਤਾ ਗਿਆ ਤੁਸੀਂ ਮੰਨੋਗੇ ਜੀ ਕਦੀ ਟਕਸਾਲੀ ਨੇਤਾਵਾਂ ਨੇ ਪ੍ਰੈਸ ਕਾਨਫਰੰਸ ਕਰਕੇ ਬੇਦਬੀ ਦੇ ਇੱਦਾਂ ਜੋ ਅਕਾਲੀ ਦਲ ਨੂੰ ਕੀਤਾ ਨਹੀਂ ਕਦੀ ਬੋਲਿਆ ਕਿ ਲੇਕਿਨ ਪਹਿਲੀ ਵਾਰ ਸੀ ਜੋ ਚਾਰ ਪੰਜ ਇਕੱਠੇ ਟਕਸਾਲੀ ਨੇਤਾ ਆ ਕੇ ਹੋਏ ਮਤਲਬ ਕਿ ਟਕਸਾਲੀ ਨੇਤਾਵਾਂ ਦਾ ਸਾਥ ਇਹਨਾਂ ਨੂੰ ਲੈਣਾ ਪਿਆ ਮਜਬੂਰੀ ਕਹਿ ਲਓ ਰਾਜਨੀਤੀ ਦੇ ਕੋਈ ਕਾਰਨ ਕਹਿ ਲਓ ਆ ਕੇ ਪਹਿਲਾਂ ਕਿਉਂ ਨਹੀਂ ਕਿਉਂ ਆਏ ਸਿੱਧੀ ਗੱਲ ਜਿਹਨਾਂ ਨੇਤਾਵਾਂ ਤੋਂ ਲੋਕਾਂ ਨੂੰ ਨਾਰਾਜ਼ਗੀ ਹੈ ਵਿਦਨ ਦਾ ਪਾਰਟੀ ਸਭ ਜਾਣਦੇ ਆ ਵੀ ਕਿਹਨਾਂ ਕੋਲ ਨਾਰਾਜ਼ਗੀ ਹੈ ਔਰ ਖਾਸ ਤੌਰ 'ਤੇ ਜਿਹੜੇ ਬਾਦਲ ਪਰਿਵਾਰ ਨਾਲ ਸੰਬੰਧਿਤ ਨੇ ਉਹਨਾਂ ਕੋਲ ਖਾਸ ਤੌਰ ਨਾਰਾਜ਼ਗੀ ਹੈਗੀ ਹੈ ਕੋਈ ਲੋਕ ਦੱਬੀ ਜ਼ਬਾਨ 'ਚ ਕਹਿ ਰਹੇ ਨੇ ਕੋਈ ਆਫ ਦਾ ਰਿਕਾਰਡ ਬੋਲ ਰਿਹਾ ਕੋਈ ਸਾਹਮਣੇ ਆ ਰਿਹਾ ਕੋਈ ਬਿਮਾਰੀ ਦਾ ਬਹਾਨਾ ਮਾਰ ਰਿਹਾ ਪਰ ਨਾਰਾਜ਼ਗੀ ਜਿਹੜੀ ਕਾਫੀ ਵੱਧ ਰਹੀ ਹੈ ਜਸੇ ਸਿੰਘ ਤੁਹਾਨੂੰ ਲੱਗਦਾ ਕਿ ਲੀਡਰਸ਼ਿਪ ਬਦਲਣੀ ਚਾਹੀਦੀ ਹੈ ਕਿਉਂਕਿ ਰੇੜਕਾ ਤਾਂ ਤੁਹਾਡੀ ਪਾਰਟੀ 'ਚ ਵੀ ਹੈ ਨਾ ਨਹੀਂ ਲੀਡਰਸ਼ਿਪ ਤੁਸੀਂ ਅਕਾਲੀ ਦਲ ਦੀ ਗੱਲ ਕਰ ਰਹੇ ਹੋ ਆਮ ਆਦਮੀ ਪਾਰਟੀ ਦੋਨਾਂ ਦੀ ਗੱਲ ਕਰ ਰਹੇ ਹੋ ਕਿਵੇਂ ਮਤਲਬ ਦੇਖੋ ਬਹੁਤ ਇੰਨਾ ਜਨਰਲ ਨਾ ਸਵਾਲ ਪੁੱਛੋ ਸਪੈਸੀਫਿਕ ਸਵਾਲ ਪੁੱਛੋ ਦੋਨਾਂ ਜਵਾਬ ਦੇ ਦਿਓ ਨਹੀਂ ਜਿੱਥੇ ਤੱਕ ਆਮ ਆਦਮੀ ਪਾਰਟੀ ਦੇ ਲੀਡਰਸ਼ਿਪ ਦਾ ਸਵਾਲ ਹੈ ਠੀਕ ਹੈ ਤੁਸੀਂ ਹੁਣ ਉਸ ਤੋਂ ਕਿਹਦੇ ਵੱਲ ਇਸ਼ਾਰਾ ਕਰਨਾ ਚਾਹੁੰਦੇ ਹੋ ਤੁਸੀਂ ਭਗਵੰਤ ਮਾਨ ਵੱਲ ਕਰਨਾ ਚਾਹੁੰਦੇ ਹੋ ਜਾਂ ਸੁਖਪਾਲ ਖਹਿਰਾ ਵੱਲ ਕਰਨਾ ਚਾਹੁੰਦੇ ਹੋ ਜਾਂ ਡਾਕਟਰ ਗੁਰਦੀਪ ਭਗਵੰਤ ਮਾਨ ਲੀਡਰ ਹੈ ਤੁਹਾਡੇ ਦੇਖੋ ਬਿਲਕੁਲ ਹੈ 110% ਨੇ ਅੱਛਾ ਕਿਉਂ ਨਹੀਂ ਅਸਤੀਫਾ ਕੈਨਸਲ ਕਿਉਂ ਨਹੀਂ ਅਸਤੀਫਾ ਕੈਨਸਲ ਅਸਤੀਫਾ ਜਿਹੜਾ ਹੈ ਉਹ ਹੁਣ ਜਿਹੜੀ ਕੋਰ ਕਮੇਟੀ ਹੈ ਉਹ ਡਿਸਾਈਡ ਕਰੇਗੀ ਠੀਕ ਹੈ ਨਾ ਉਹਦੇ 'ਚ ਅਤੇ ਜਿੱਥੇ ਤੱਕ ਸਵਾਲ ਹੈ ਸੁਖਪਾਲ ਖਹਿਰਾ ਜੀ ਦਾ ਸੁਖਪਾਲ ਖਹਿਰਾ ਜੀ ਠੀਕ ਹੈ ਲੀਡਰ ਸੀਗੇ
अज पार्टी के एक मैंबर ने ए हूँ की कह सकते उन्होंने बारे तो ठीक है जो उन्होंने किया मैं उस चीज़ का मतलब मैं कदे भी सपोर्ट नहीं की तो जिथे तक अकाली दल लीडरशिप का सवाल है बड़ी मतलब हैरानी वाली गल है कि इतने मतलब अफसोस वाली गल भी है कि इतने धारनी साहब बड़े आराम नाल अपने टकसाली आगूआं नूं कहता भी वड्डी पार्टी है छोटे मोटे लोग बनाता उन्होंने जिहड़ी परसो चौथ वड्डे बादल साहब ने रैली की है उन्होंने बकायदा यह भी कहा भावे उन्होंने प्रेस की टकसाली आगुआ के नाल भी कहता कि जिहड़ा पार्टी के खिलाफ बोलूगा वह गद्दार होगा ठीक है ना ते फिर तुसी हुन आप सोच लो कि तुसी किन्नी इज्जत दिंदे हो या किन्नी इज्जत नहीं दिंदे ठीक है ना एक टॉप मोस्ट लीडर तो इहो जे वर्ड निकलने ना साफ दर्शाउंदा कि भी हाँ किहड़े की इशारा हो रहा है एंड जनता नूं की संदेश पहुंचाया जा रहा है ठीक है ना तुसी कह रहे हो पार्टी नाल जिहड़ा उन्होंने तो यह भी कहता भी कार्यकारी प्रधान की भी जो कोई डिमांड करेगा वह भी बंदा गद्दार है ना तो फिर एदा की मतलब है बराबरी कर सकता 1925 वाले अकाली दल दी चलो एक छोटा ब्रेक लेना ब्रेक तो वापस आवांगे ऐतवार नूं ये प्रोग्राम रखा गया रैलियां दा तो साडा सवाल ब्रेक तो बाद होगा ऐतवार नूं श्रोमणी अकाली दल विचों कौन कौन छुट्टी ते होगा ब्रेक तो वापस आ रहे पटियाला रैली लई अकालियां दे काफले अके बैरियर कौन ला रहा सुहाज साहब सवाल तुहाडे ते उठिया कि सुखबीर सिंह बादल नूं जेड प्लस सिक्योरिटी मिली हुई है तो उन्हां दे काफले का रूट जिहड़ा उस दिन रूट प्लान आ जिहड़ा उह लीक कीता गया उन्हां दी बुलेट प्रूफ गड्डी आ जिहड़ी उह मरम्मत लई भेजी गई सी यही कह रहे हो तुहानी साहब बिल्कुल तो उह सिक्योरिटी ब्रीच है ते सरकार दी जिम्मेवारी बनदी सी इल्जाम ला रहे सिक्योरिटी बिलकुल घटिया किस्म के इल्जाम होंगे ने सरकार का कोई किसी किस्म का इदा का कोई इल्जाम लाना ही गलत है जी बुनियादी तौर पर गलत इल्जाम है देखो पोलिटिकल अपने विचार ने विचारधारा लड़ाई हैगी है लेकिन इदा का जो इल्जाम है या कोई लड़ाई लगती देखो तस्वीर बिल्कुल बिल्कुल देखो जो हम धारनी साहब ने कहा ना कि जोड़े पुराने टकसाली लीडर ने वह अकाली दल की श्रोमणी अकाली दल की धरोहर ने धारनी साहब की गल ठीक है धरोहर ने गए लेकिन ये धरोहर उदों कितने गई सी जदों इन्ने सीनियर जोड़े मैंबर पार्लियामेंट सरदार रणजीत सिंह ब्रह्मपुरा सरदार प्रेम सिंह चंदू माजरा जी ते एक अपने जड़े होर ने हो तुहाडे एम पी सुखदेव सिंह ढींडसा जी वो उदों अंतर होर क्यों नहीं याद आए जदों बीबा बादल नूं कैबिनेट मिनिस्ट्री बनाया मोदी सरकार दे विच उदों कित्थे गए सीगे जदों बिक्रम मजीठिया नूं रेवन्यू मिनिस्टर बनाया उदों अंतर होर कित्थे गई सी ये एक दिन का गुवार नहीं है जो लीडर जो माझे के लीडर उठे ने या होर जो लीडर उठे ने पुराने लीडर जो सुखबीर बादल की लीडरशिप के खिलाफ सरदार प्रकाश सिंह बादल की लीडरशिप के खिलाफ अज उन्होंने बगावत की है ये एक दिन की गल नहीं हैगी है ये उदों जदों पुराने जदों छो तुम कल के जवाक में बना दें कैबिनेट मिनिस्टर आपके घर की लेडी बीबा बादल तो उन्होंने लीडर के छाती से सप्प लंघे होएगा नहीं लंघे होएगा ये तो इन्ना गुस्सा पता नहीं कि देर किमें संभाल के रखते हुए लेकिन हूँ टाइम आ गया हुण समा आ गया इस परिवार की चुंगल चो श्रोमणी अकाली दल मैनू लगता है हुण आजाद होएगा तो ये जी है बगावत जी है यदा सिट्टा निकलेगा कल्ला श्रोमणी अकाली दल नहीं श्रो इस बादल परिवार की चुंगल चो श्रोमणी अकाली दल एस जी पी सी अकाल तख्त साहब ये समा हुण तुसीं देखोगे अगे अगे कि पंजाब के लोग जोड़े है इन्हों नूं पंजाब चो इन्हां नूं पासे करना अमरजीत धर ने पार्टी की अंदरूनी जांच की लोड़ हैगी ਇਹ ਗੁੱਸਾ ਪੁਰਾਣਾ ਹੈਗਾ ਤੇ ਬਹਾਨਾ ਹੁਣ ਲੱਭਿਆ ਜਾ ਰਿਹਾ ਦੇਖੋ ਪਰਿਵਾਰ ਨਾਲ ਦੇਖੋ ਢੀਂਡਸਾ ਸਾਹਿਬ ਵੀ ਮੰਤਰੀ ਰਹੇ ਆ ਸੈਂਟਰ ਦੇ ਵਿੱਚ ਰਹੇ ਆ ਢੀਂਡਸਾ ਸਾਹਿਬ ਦਾ ਬੇਟਾ ਫਾਈਨਾਂਸ ਮਿਨਿਸਟਰ ਹੈ ਆਪਣੇ ਬ੍ਰਹਮਪੁਰਾ ਸਾਹਿਬ ਵੀ ਮੰਤਰੀ ਰਹੇ ਆ ਟਾਈਮ ਟੂ ਟਾਈਮ ਜਿਨ੍ਹਾਂ ਜਿਨ੍ਹਾਂ ਨੂੰ ਪਾਰਟੀਆਂ ਦੇ ਵਿੱਚ ਪਦ ਦਿੱਤੇ ਜਾਂਦੇ ਆ ਉਹ ਜਿਹੜੇ ਹੈਗੇ ਆ
ਇਹਨਾਂ ਨੇ ਬੜੇ ਜ਼ੋਰ ਨਾਲ ਕਿਹਾ ਕਿ ਸੀਨੀਅਰਟੀ ਨੂੰ ਖਾਰਜ ਕੀਤਾ ਗਿਆ, ਦਰਕਨਾਰ ਕੀਤਾ ਗਿਆ ਜਦੋਂ ਉੱਥੇ ਕੇਂਦਰੀ ਮੰਤਰੀ ਬੰਨਾ ਸੀ। ਮੇਰੀ ਇੱਕ ਬੇਨਤੀ ਸੁਣ ਲਿਓ, ਹੁਣ ਜਦੋਂ ਗੱਲ ਦੂਸਰੇ ਦੀ ਕਰਨੀ ਹੁੰਦੀ ਆ ਬੜੀ ਸੌਖੀ ਤਰੀਕੇ ਨਾਲ ਹੋ ਜਾਂਦੀ ਆ, ਫਲਾਣਾ ਇਗਨੋਰ ਕਰਤਾ ਫਲਾਣੇ ਨੂੰ ਮੂਹਰੇ ਕਰ ਲਿਆ, ਫਲਾਣਾ ਇਗਨੋਰ ਕਰਤਾ ਫਲਾਣੇ ਨੂੰ ਮੂਹਰੇ ਕਰ ਲਿਆ। ਮੈਨੂੰ ਰਾਹੁਲ ਦੀ ਇੱਕ ਕੁਆਲਿਟੀ ਇਹ ਗਿਣਾ ਕੇ ਦੱਸ ਦੇਣ ਜਿਸ ਕਰਕੇ ਜਿਹੜਾ ਹੈਗਾ ਰਾਹੁਲ ਨੂੰ ਹਿੰਦੁਸਤਾਨ ਦੀ ਜਿਹੜੀ ਕਾਂਗਰਸ ਹੈਗੀ ਆ ਉਹਦਾ ਪ੍ਰਧਾਨ ਬਣਾਇਆ ਹੋਇਆ ਹੈਗਾ, ਇੱਕ ਕੁਆਲਿਟੀ ਦੱਸਣ ਇਹ ਕਿਸ ਗੱਲ ਤੇ। ਉਹਦੇ ਨਾਲ ਦੇ ਚਾਵਲ ਜਿਹੜੇ ਹੈਗੇ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਕਿ ਹਿੰਦੁਸਤਾਨ ਦੀ ਜਿਹੜੀ ਪਾਰਲੀਮੈਂਟ ਹੈ ਉਸ ਤੇ ਸਾਰੇ ਵਰਲਡ ਦੀ ਨਿਗਾਹ ਹੁੰਦੀ ਹੈ, ਸਾਰਾ ਵਰਲਡ ਉਸ ਨੂੰ ਬੈਠ ਕੇ ਦੇਖਦਾ ਹੈ। ਉੱਥੇ ਕੇ ਬੋਲ ਨਹੀਂ ਸਕਦੇ, ਨਹੀਂ ਨਹੀਂ ਬੋਲ ਸਕਦੇ ਹੈ ਇਹ ਤੇ। ਦੇਖੋ ਏਜ ਦੇ ਨਾਲ ਬਹੁਤ ਸਾਰੀਆਂ ਗੱਲਾਂ ਦੇ ਜਿਹੜੇ ਹੈਗੇ ਆ ਕਮਜ਼ੋਰੀਆਂ ਵੀ ਆ ਜਾਂਦੀਆਂ, ਬਹੁਤ ਸਾਰੀਆਂ ਗੱਲਾਂ ਹੋ ਜਾਂਦੀਆਂ। ਤੁਸੀਂ ਗਲਤ ਗੱਲ ਇਹ ਕਹਿ ਰਹੇ ਹੈ, ਕਿਸੇ ਨੂੰ ਰਿਟਾਇਰਮੈਂਟ ਕਰਨ ਵਾਲੀ ਕੋਈ ਗੱਲ ਨਹੀਂ ਹੈਗੀ। ਇਹ ਜ਼ਰੂਰੀ ਹੈਗਾ ਕਿ ਜ਼ਰੂਰ ਚੇਂਜਸ ਜਿਹੜੀਆਂ ਹੈਗੀਆਂ ਦਰਜਾ ਬਦਰਜਾ ਜਿਹੜੀਆਂ ਆਉਣੀਆਂ ਚਾਹੀਦੀਆਂ ਹੈਗੀਆਂ। ਮੈਂ ਇੱਕੋ ਕੁਐਸਚਨ ਕੀਤਾ ਕਿ ਰਾਹੁਲ ਦੇ ਵਿੱਚ ਇੱਕ ਕੁਆਲਿਟੀ ਦੱਸ ਦਿਓ। ਸੋਹਿਲ ਸਾਹਿਬ ਤੁਸੀਂ ਪਹਿਲਾਂ ਜਵਾਬ ਦੇ ਦਿਓ। ਦੇਖੋ ਅੱਜ ਦਾ ਜਿਹੜਾ ਮੁੱਦਾ ਹੈਗਾ ਅਕਾਲੀ ਦਲ ਦੀ ਰੈਲੀ ਦਾ, ਦੇਖੋ ਸਾਡੇ ਦਾ ਮੁੱਦਾ ਕਿਉਂ ਹੈ ਵਿੱਚ ਨਾ ਬੋਲੋ, ਜੇ ਚਲੋ ਸਵਾਲ ਕਰਦੇ ਮੈਂ ਜਵਾਬ ਦੇ ਦੋ ਨਾ ਵਿੱਚ ਨਾ ਬੋਲੋ ਸਾਹਿਬ ਸਾਹਿਬ, ਜੇ ਸਵਾਲ ਕਰਦੇ ਮੈਂ ਜਵਾਬ ਦੇ ਦੋ ਨਾ, ਕਿਉਂਕਿ ਤੁਸੀਂ ਉਹਨਾਂ ਲੀਡਰਸ਼ਿਪ ਤੇ ਸਵਾਲ ਚੁੱਕੇ ਆ, ਉਹੀ ਸਵਾਲ ਕਰਨ ਦੇ ਹੱਕਦਾਰ ਹੈ। ਸਾਡੀ ਪਾਰਟੀ ਦਾ ਤੇ ਅਕਾਲੀ ਦਲ ਦਾ ਪਾਰਟੀ ਦਾ ਕੋਈ ਮੁਕਾਬਲਾ ਹੀ ਨਹੀਂ ਹੈਗਾ। ਸਾਡੇ ਜਿਹੜੇ ਰਾਹੁਲ ਗਾਂਧੀ ਜੀ ਨੇ ਹੈਗੇ ਨੇ ਪੂਰੀ ਪ੍ਰੋਸੈਸ ਨਾਲ, ਪੂਰੇ ਡੈਲੀਗੇਟ ਸੈਸ਼ਨ ਹੋਇਆ ਉੱਥੇ ਸਾਰਾ, ਪੂਰੇ ਦੇਸ਼ ਦੇ ਸਾਡੇ ਡੈਲੀਗੇਟ ਆਏ ਉੱਥੇ, ਉਸ ਤੋਂ ਬਾਅਦ ਲੀਡਰਾਂ ਨੇ ਸਾਰਿਆਂ ਨੇ ਉਹਨਾਂ ਨੂੰ ਰਾਹੁਲ ਗਾਂਧੀ ਨੂੰ ਪ੍ਰਧਾਨ ਚੁਣਿਆ। ਜਿਹੜੀ ਇਹ ਗੱਲ ਕੁਆਲਿਟੀ ਦੀ ਕਹਿੰਦੇ ਨੇ, ਸਾਰੀ ਕੁਆਲਿਟੀ ਦੇਖ ਕੇ ਅਸੀਂ ਪ੍ਰਧਾਨ ਬਣਾਇਆ ਇਹਨੂੰ। ਸਾਡੀ ਪਾਰਟੀ ਵੀ ਇੱਦਾਂ ਹੁੰਦਾ ਹੈਗਾ ਕਿ ਤੁਸੀਂ ਸੀਧੇ ਨੂੰ ਕਰ ਦਿਓ, ਉੱਧਰ ਕੱਢ ਦਿਓ, ਪੂਰਾ ਡੈਮੋਕਰੈਟਿਕ ਪ੍ਰੋਸੈਸ ਨਾਲ ਚੱਲਦਾ ਹੈ। ਸਾਡੀ ਪਾਰਟੀ ਦਾ ਬਹੁਤ ਵੱਡਾ ਦਰਿਆ ਹੈਗਾ, ਹਰ ਤਰ੍ਹਾਂ ਦਾ ਲੀਡਰ ਉਹਦੇ ਵਿੱਚ ਹੈਗਾ, ਹਰ ਤਰ੍ਹਾਂ ਦੀ ਕੁਆਲਿਟੀ ਦਾ ਲੀਡਰ ਹੈਗਾ। ਅਸੀਂ 10 ਸਾਲ ਧਾਰਨੀ ਸਾਹਿਬ 10 ਸਾਲ ਕਾਂਗਰਸ ਪਾਰਟੀ ਨੇ ਸਰਦਾਰ ਮਨਮੋਹਨ ਸਿੰਘ ਨੂੰ ਪ੍ਰਧਾਨ ਮੰਤਰੀ ਬਣਾਇਆ। ਕਿਤੇ ਮਿਲਦੀ ਹੈ ਐਗਜ਼ਾਮਪਲ ਐਡੇ ਵੱਡੇ ਦੇਸ਼ ਦਾ ਪ੍ਰਧਾਨ ਮੰਤਰੀ ਇੱਕ ਮਨੋਰਟੀ ਜਾ ਜਿਹੜਾ ਸਿਰਫ 2% ਹੋਵੇ ਦੇਸ਼ ਦੇ ਵਿੱਚ, ਉਹਨਾਂ 10 ਸਾਲ ਪ੍ਰਧਾਨ ਬਣਾਇਆ। ਜਵਾਹਰ ਲਾਲ ਨਹਿਰੂ ਤੋਂ ਬਾਅਦ ਮਨਮੋਹਨ ਸਿੰਘ ਨੂੰ ਤੁਸੀਂ ਮਨੋਰਟੀ ਕਰਕੇ ਨਹੀਂ ਬਣਾਇਆ, ਮੈਨੂੰ ਕੁਐਸਚਨ ਕਰਿਆ ਉਹਦੀ ਕਾਬਲੀਅਤ ਕਰਕੇ ਬਣਾਇਆ। ਲੇਕਿਨ ਉਹ ਸਾਡੀ ਕਮਿਊਨਿਟੀ ਨੂੰ ਮਾਣ ਜ਼ਰੂਰ ਹੈਗਾ, ਅਸੀਂ ਨਹੀਂ ਕਹਿ ਸਕਦੇ ਸਾਨੂੰ ਮਾਣ ਨਹੀਂ ਹੈਗਾ। ਸਿੱਖ ਕਮਿਊਨਿਟੀ ਨੂੰ ਮਾਣ ਹੈਗਾ ਕਿ ਸਿੱਖ ਕਮਿਊਨਿਟੀ ਦਾ ਸਾਡਾ ਹੈਗਾ, ਉਹਨੇ ਉਹ ਪੂਰਾ ਵੀ ਉਤਰਿਆ, ਕਾਬਲੀਅਤ ਦੀ ਗੱਲ ਕੀਤੀ ਹੈ। ਕਾਬਲੀਅਤ ਕਾਬਲੀਅਤ ਦੇ ਵਿੱਚ ਫਰਕ ਹੁੰਦਾ, ਜਿਹੜੀ ਕਾਬਲੀਅਤ ਉਹਨਾਂ ਦੀ ਹੈਗੀ ਹੈ ਚੱਕ ਕੇ ਲਿਆ ਕੇ ਰਾਜ ਸਭਾ ਦੇ ਰਾਹੀਂ ਬਿਠਾ ਕੇ ਉਹਨਾਂ ਨੂੰ ਜ਼ਰੂਰ ਇੱਕ ਮਿੰਟ ਲੀਡਰਸ਼ਿਪ ਤੇ ਸਵਾਲ ਉੱਠਿਆ, ਸੁਖਬੀਰ ਸਿੰਘ ਬਾਦਲ ਦੀ ਲੀਡਰਸ਼ਿਪ ਤੇ ਸਵਾਲ ਹੈ ਸਿਰਫ, ਜਾਂ ਸਵਾਲ ਇਹ ਹੈ ਕਿ ਬਾਦਲ ਪਰਿਵਾਰ ਕੋਲ ਕਿਉਂ ਆ? ਦੇਖੋ ਗੱਲ ਇਹ ਹੈ ਕਿ ਵੀ ਇਹ ਜਦੋਂ ਫਿੰਸੀ ਸੀ ਛੋਟੀ ਜੀ, ਇਹਨਾਂ ਨੇ ਉਦੋਂ ਇਲਾਜ ਨਹੀਂ ਕੀਤਾ, ਉਹਨੂੰ ਅਲਸਰ ਬਣ ਗਿਆ, ਜਦੋਂ ਉਦੋਂ ਉਹਨਾਂ ਨੂੰ ਪ੍ਰੋਬਲਮ ਆ ਰਹੀ ਹੈ। ਮੈਂ ਜੇ ਗੱਲ ਕਰਾਂ ਸੁਖਦੇਵ ਸਿੰਘ ਢੀਂਡਸਾ ਜੀ, ਇਲੈਕਸ਼ਨ ਦੇਖ ਲਓ ਕਿੰਨੇ ਕੁ ਜਿੱਤੇ ਕਿੰਨੇ ਕੁ ਹਾਰੇ ਨੇ, ਕਿਉਂਕਿ ਉਹ ਮਿਸ਼ਨ ਨੋਮੀਨੇਟ ਹੁੰਦੇ ਰਹੇ ਨੇ ਰਾਜ ਸਭਾ ਦੇ ਤਾਂ ਸਾਰੀ ਪਤਾ ਹੈਗਾ ਜੀ ਆ ਕੇ। ਅਤੇ ਲੀਡਰ ਠੀਕ ਹੈ, ਵਧੀਆ ਲੀਡਰ ਸੀ ਤੁਹਾਡਾ, ਲੇਕਿਨ ਉਹਨੂੰ ਰਾਜ ਸਭਾ ਮੈਂਬਰ ਕਦੀ ਕੁਛ। ਗੱਲ ਸਾਰੀ ਇਹ ਹੈ ਕਿ ਜਦੋਂ ਗੱਲ ਉੱਠੀ ਹੈ ਨਾ ਜੀ ਬਾਦਲ ਫੈਮਿਲੀ ਦੇ ਉੱਪਰ, ਗੱਲ ਇਹ ਹੈ ਕਿ ਵੀ ਤੁਸੀਂ ਵਿੱਚ ਹੀ ਉੱਧਰੋਂ ਚਾਹੇ ਦੇਸ਼ ਪ੍ਰਤਾਪ ਸਿੰਘ ਕਿਆਰੋ ਹੋਣ, ਚਾਹੇ ਆਪਣੇ ਬੀਬਾ ਜੀ ਹੋਣ, ਚਾਹੇ ਵਿਕਰਮ ਹੋਣ, ਚਾਹੇ ਸੁਖਬੀਰ ਜੀ ਆਪ, ਚਾਹੇ ਪ੍ਰਕਾਸ਼ ਸਿੰਘ ਬਾਦਲ ਜੀ ਆਪ, ਮਤਲਬ ਦੇਖੋ ਨਾ ਬਾਦਲ ਪਰਿਵਾਰ ਜਦੋਂ ਜਿਹੜੇ ਪੁਰਾਣੇ ਜਿਹੜੇ ਲੀਡਰ ਦੂਜੇ ਸੀ ਆ ਕੇ, ਉਹਨਾਂ ਨੂੰ ਕਿਤੇ ਨਾ ਕਿਤੇ ਚੀਜ਼ ਨਾ ਅੰਦਰੂਨੀ ਇਹ ਖਾਰ ਆਪਣਾ ਅੰਦਰੋਂ ਤੋਂ ਕਿਤੇ ਰਹੀ ਅੰਦਰ ਆ ਕੇ। ਹੁਣ ਜਦੋਂ ਸੈਕਿੰਡ ਟਨਿਓਰ ਦੇ ਵਿੱਚ ਜਦੋਂ ਅਕਾਲੀ ਬੀਜੇਪੀ ਸਰਕਾਰ ਬਣੀ, ਕੇਪੀ ਜੀ ਉਦੋਂ ਜਿਹੜੇ ਦਿੱਗਜ ਨੇਤਾ ਸੀ ਕਾਫੀ ਹਾਰ ਗਏ ਅਕਾਲੀ ਦਲ ਦੇ, ਉਦੋਂ ਮੌਕਾ ਮਿਲਿਆ ਦੂਜੀ ਥਾਂ 'ਤੇ
ਜਦੋਂ ਤੁਸੀਂ ਮੰਨੋ ਨਾ ਤੁਸੀਂ ਕਿਸੇ ਅਕਾਲੀ ਲੀਡਰ ਨੇ ਸੀਨੀਅਰ ਜਦੋਂ ਉਦਾਹਰਨ ਤੌਰ 'ਤੇ ਗੱਲ ਕਰਦੇ ਸੀ ਆ ਕੇ, ਕਿਉਂਕਿ ਜਿਹੜੇ ਬੋਲਣ ਵਾਲੇ ਸੀਗੇ, ਜਿਹੜੇ ਕੁਛ ਕਰਨ ਵਾਲੇ ਸੀਗੇ, ਉਹ ਤਾਂ ਇਲੈਕਸ਼ਨ ਹਾਰ ਗਏ ਅਸਲ 'ਚ, ਅਤੇ ਜਿਹੜੇ ਇਲੈਕਸ਼ਨ ਦੂਜੇ ਵੀ ਜਿੱਤ ਗਏ ਉਹ ਜਦੋਂ ਬਣੇ ਉਸ ਟਾਈਮ ਤੁਸੀਂ ਉਦੋਂ ਇੰਟਰਨਲ ਜਿਹੜਾ ਹੈ ਅਕਾਲੀ ਦਲ ਨੇ ਕੁਛ ਐਸੇ ਲੀਡਰਾਂ ਨੂੰ ਦਰਕਿਨਾਰ ਦੇਖਿਆ ਸਾਈਡ 'ਤੇ ਕੀਤਾ ਕਿ ਜਿਹਦੀ ਬਾਤ ਨਹੀਂ ਪੁੱਛੀ ਆ ਕੇ, ਜਿਹੜਾ ਹਾਰ ਗਿਆ ਹਾਰ ਗਿਆ ਆ ਕੇ ਜੀ। ਦੇਖੋ ਜੇਕਰ ਆਪਾਂ ਇੰਨਾ ਵੱਡਾ, ਦੇਖੋ ਸਭ ਨੂੰ ਪਤਾ ਹੈ ਵੀ ਕਿ ਸੁੱਚਾ ਸਿੰਘ ਲਾਕਾ 'ਤੇ ਐਲੀਗੇਸ਼ਨ ਕੀ ਲੱਗਾ ਕੇ, ਲੋਕਾਂ ਨੇ ਭਾਰਨੀ ਵੀਡੀਓ ਦੇਖੀ, ਵਾਇਰਲ ਹੋਈ, ਚਾਹੇ ਹੁਣ ਬਾਅਦ 'ਚ ਕੰਪਰੋਮਾਈਜ਼ ਹੋਇਆ ਨਹੀਂ ਹੋਇਆ, ਵਟ ਐਵਰ ਉਹ ਸਭ ਡਿਊਟੀ ਮੈਟਰ ਆ ਕੀ ਹੋਇਆ, ਲੇਕਿਨ ਗੱਲ ਸਾਰੀ ਇਹ ਹੈ ਕਿ ਤੁਸੀਂ ਇੱਕ ਅਸੀਂ ਆਪਾਂ ਨੂੰ ਦੇਖਿਆ ਕਿ ਜਰਨੈਲ ਬੜੇ ਬਣ ਗਏ ਜੀ ਅਕਾਲੀ ਦਲ 'ਚ, ਉਹ ਮਾਲਵੇ ਦਾ ਜਰਨੈਲ ਆ ਜੀ, ਉਹ ਮਾਝੇ ਦਾ ਜਰਨੈਲ ਆ ਜੀ, ਫਲਾਣਾ ਜਰਨੈਲ ਜੀ, ਵੀ ਜਰਨੈਲ ਤਾਂ ਜਿਹੜੇ ਪੁਰਾਣੇ ਜਿਹੜੇ ਟਕਸਾਲੀ ਤਰ੍ਹਾਂ ਜਰਨੈਲੀ ਚੱਲਣੀ ਸੀ ਆ ਕੇ, ਉਹਨੂੰ ਜੇ ਤੋਰਨ ਵਾਲੇ ਬੰਦੇ ਸੀ ਆ ਕੇ, ਉਹਨਾਂ ਨੂੰ ਕਿਤੇ ਨਾ ਕਿਤੇ ਇਹਨਾਂ ਨੇ ਉਸਨੂੰ ਆ ਕੇ ਜਿਸ ਗੈਪ 'ਚ ਉਹਨਾਂ ਨੂੰ ਦਿੱਤਾ ਨਹੀਂ ਆ ਕੇ, ਉਹਨਾਂ ਨੂੰ ਸ਼ਾਇਦ ਦਰਕਿਨਾਰ ਕੀਤਾ ਗਿਆ। ਔਰ ਇਸ ਤਰ੍ਹਾਂ ਹੀ ਲੋਕ ਮਾਝੇ ਦੇ ਵਿੱਚ ਸਭ ਨੂੰ ਪਤਾ ਹੈ ਕਿ ਵਿਰੋਧ ਕਿਉਂ ਹੋ ਰਿਹਾ, ਕਾਰਨ ਹੈ, ਇਸ ਕਰਕੇ ਉਹ ਵੀ ਬਾਦਲ ਪਰਿਵਾਰ ਦੇ ਉੱਪਰ ਸਵਾਲ ਚੱਕ ਰਹੇ ਨੇ ਇੰਟਰਨਲ ਜਿਹੜਾ। ਇਸ ਕਰਕੇ ਮੈਨੂੰ ਲੱਗਦਾ ਕਿ ਬਾਦਲ ਸਾਹਿਬ ਹੁਣ ਜਿਵੇਂ ਗੁਪਾਇਆ ਦਾ ਗੱਲ ਕਹਿਣੀ ਐਲੀਗੇਸ਼ਨ ਆ ਕੇ ਵੀ ਜਦੋਂ ਪ੍ਰਧਾਨ ਰਹਿਣਗੇ ਮੈਂ ਇਲੈਕਸ਼ਨ ਲੜੂੰਗਾ ਜਾਂ ਕੁਛ ਮੈਂ ਨਹੀਂ ਲੜੂੰਗਾ ਜਾਂ ਕੁਛ ਕਰਾਂਗਾ, ਉਹ ਤਾਂ ਪਹਿਲਾਂ ਹੀ ਪਾਰਟੀ ਤੋਂ ਪਾਸੇ ਚੱਲ ਰਹੇ ਨੇ। ਮਤਲਬ ਇੱਕ ਕਹਿ ਲਓ ਵੀ ਦੇਖੋ ਜੀ, ਜੇ ਤਾਂ ਆਪ ਪਾਰਟੀ ਬਾਹਰ ਕੱਢ ਦੇਵੇ ਠੀਕ ਹੈ, ਜੇ ਪਾਰਟੀ 'ਚ ਰਹਿ ਕੇ ਬੋਲਣਾ ਨਾ ਜੀ, ਇਹ ਵੀ ਇੱਕ ਕੇ ਪੀ ਜੀ ਬਹੁਤ ਆਪਣੇ ਚਾਹੇ ਪੜਾਸ ਕੱਢ ਰਹੇ ਜੋ ਮਰਜ਼ੀ ਗੱਲ ਜੀ, ਲੇਕਿਨ ਇਹਨਾਂ ਨੇ ਮੈਨੂੰ ਜੋ ਲੱਗ ਰਿਹਾ ਬਾਰ ਬਾਰ ਕਹਿ ਰਿਹਾ ਟਕਸਾਲੀ ਨੇਤਾਵਾਂ ਨੂੰ ਇਹਨਾਂ ਨੇ ਬਾਤ ਨਹੀਂ ਪੁੱਛੀ। ਠੀਕ ਹੈ, ਇੱਕ ਛੋਟਾ ਬ੍ਰੇਕ ਲੈਣਾ, ਫਿਰ ਤੋਂ ਵਾਪਸ ਆਵਾਂਗੇ। ਟਕਸਾਲੀ ਲੀਡਰਾਂ ਨੂੰ ਪਾਸੇ ਕੀਤਾ ਜਾ ਰਿਹਾ, ਦਰਕਿਨਾਰ ਕੀਤਾ ਜਾ ਰਿਹਾ, ਇਸ ਲਈ ਹੁਣ ਜਿਹੜੀ ਉਹ ਪੜਾਸ ਨਿਕਲ ਰਹੀ ਆ ਬਾਹਰ। ਅਤੇ ਸਵਾਲ ਜਿਹੜਾ ਬਾਕੀ ਰਹਿੰਦਾ ਹੈਗਾ ਕਿ ਐਤਵਾਰ ਨੂੰ ਅਕਾਲੀ ਦਲ ਵਿੱਚੋਂ ਛੁੱਟੀ ਕੌਣ ਮਨਾਵੇਗਾ? ਬ੍ਰੇਕ ਤੋਂ ਵਾਪਸ ਆ ਕੇ ਇਹ ਸਵਾਲ ਪੁੱਛਾਂਗੇ। ਪਟਿਆਲਾ ਰੈਲੀ ਲਈ ਅਕਾਲੀਆਂ ਦੇ ਕਾਫਲੇ ਅੱਗੇ ਬੈਰੀਅਰ ਕੌਣ ਲਾ ਰਿਹਾ? ਜਸੇ ਸਿੰਘ, ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਰੈਲੀ ਦੇ ਮਾਮਲੇ ਦੇ ਵਿੱਚ ਜਿਹੜਾ ਵਿਰੋਧ ਹੋ ਰਿਹਾ, ਤੁਸੀਂ ਉਹ ਕਹਿ ਰਹੇ ਹੋ ਕਿ ਵਿਰੋਧ ਨੂੰ ਅਸੀਂ ਸਪੋਰਟ ਨਹੀਂ ਕਰਦੇ। ਸਵਾਲ ਇਹ ਹੈਗਾ, ਉਦਣ ਛੁੱਟੀ 'ਤੇ ਕੌਣ ਕੌਣ ਹੋਊਗਾ? ਤੁਹਾਡੇ ਕੋਲ ਤਾਂ ਲਿਸਟ ਪਹੁੰਚ ਗਈ ਹੋਣੀ ਸਾਰੀ। ਇਹ ਇਹਨਾਂ ਦਾ ਦੇਖੋ, ਇਹਨਾਂ ਦਾ ਆਪਣਾ ਮਾਮਲਾ ਹੈ ਵੈਸੇ ਤਾਂ, ਬਟ ਜਿਵੇਂ ਮੈਂ ਪਹਿਲਾਂ ਕਿਹਾ ਕਿ ਵੀ ਹਾਂ ਟਕਸਾਲੀ ਆਗੂ ਇੱਥੇ ਜਿਵੇਂ ਬਾਜਵਾ ਸਾਹਿਬ ਨੇ ਤਾਂ ਬਹੁਤ ਗੱਲ ਕਲੀਅਰ ਹੀ ਕਰਤੀ, ਮਤਲਬ ਇੰਨੇ ਸੁਲਝੇ ਤਰੀਕੇ ਨਾਲ ਗੱਲਾਂ ਰੱਖੀਆਂ ਅਤੇ ਸਮਝ ਆ ਹੀ ਗਿਆ ਵੀ ਹਾਂਜੀ ਕੀ ਕਾਰਨ ਰਹੇ ਹੈ ਕਿ ਟਕਸਾਲੀ ਆਗੂ ਜੇ ਇਹਨਾਂ ਤੋਂ ਭਾਵੇਂ ਮੱਕੜ ਸਾਹਿਬ ਨੇ ਜਾਂ ਭਾਵੇਂ ਬ੍ਰਹਮਪੁਰਾ ਜੀ ਨੇ ਅਤੇ ਕਿਉਂ ਇਹਨਾਂ ਤੋਂ ਨਾਰਾਜ਼ ਨੇ। ਪਰ ਮੈਨੂੰ ਇੱਕ ਖਦਸ਼ਾ ਜ਼ਰੂਰ ਹੈ ਕਿ ਕਿਧਰੇ ਇਹ ਸਭ ਕੰਮ ਆਪਣਾ ਸਿਆਸੀ ਜ਼ਮੀਨ ਨੂੰ ਬਚਾਉਣ ਲਈ ਤਾਂ ਨਹੀਂ ਹੋ ਰਿਹਾ, ਕਿ ਇਹ ਜਿੰਨਾ ਵੀ ਵਿਰੋਧ ਹੋ ਰਿਹਾ ਹੈ ਟਕਸਾਲੀ ਆਗੂਆਂ ਦੇ ਥਰੂ, ਕਿ ਇਹ ਇਹ ਕਿਸੇ ਸਿੱਟੇ 'ਤੇ ਪਹੁੰਚੂਗਾ ਕਿ ਨਹੀਂ ਪਹੁੰਚੂਗਾ, ਮੈਨੂੰ ਇਸ ਗੱਲ ਦਾ ਖਦਸ਼ਾ ਜ਼ਰੂਰ ਹੁਣ ਹੋਣਾ ਸ਼ੁਰੂ ਹੋ ਗਿਆ। ਸਿੱਟਾ ਕੀ ਚਾਹੁੰਦੇ ਤੁਸੀਂ? ਸਿੱਟਾ ਇਹ ਚਾਹੁੰਦੇ ਹਾਂ ਕਿ ਬਈ ਇਨਸਾਫ ਮਿਲੇ ਪੰਜਾਬ ਦੀ ਜਨਤਾ ਨੂੰ। ਸਿੱਟੇ ਵੱਲ ਇਹਨਾਂ ਨੇ ਇਸ਼ਾਰਾ ਕੀਤਾ, ਇਹਨਾਂ ਟਕਸਾਲੀ ਆਗੂਆਂ ਨੇ ਇਸ਼ਾਰਾ ਕੀਤਾ ਕਿ ਵੀ ਹਾਂਜੀ ਇਹ ਕੀ ਚਾਹੁੰਦੇ ਨੇ, ਇਹ ਕਹਿੰਦੇ ਕਿ ਬੇਅਦਬੀਆਂ ਦੇ ਕਾਂਡ ਦੇ ਪਿੱਛੇ ਜਿਹਦਾ ਹੱਥ ਸੀਗਾ ਉਹਨੂੰ ਸਜ਼ਾ ਹੋਵੇ, ਇਹ ਕਹਿੰਦੇ ਆ ਕਿ ਵੀ ਹਾਂਜੀ ਇੱਕ ਪਰਿਵਾਰ ਤੋਂ ਛੁਟਕਾਰਾ ਮਿਲਿਆ ਅਕਾਲੀ ਦਲ ਨੂੰ। ਪਰ ਹੁਣ ਅਚਾਨਕ ਕਈ ਵਾਰੀ ਮਤਲਬ ਠੰਡੇ ਵੀ ਪੈ ਜਾਂਦੇ ਆ ਅਚਾਨਕ, ਠੀਕ ਹੈ, ਮਤਲਬ ਇਹ ਮੈਨੂੰ ਫਿਰ ਜ਼ਰੂਰ ਖਦਸ਼ਾ ਹੁੰਦਾ ਕਿ ਵੀ ਇਹ ਕਿਧਰੇ ਸਿਰਫ ਆਪਣੀ ਇੱਕ ਸਿਆਸੀ ਜ਼ਮੀਨ ਨੂੰ ਇੱਕ ਬਚਾਉਣ ਦੀ, ਕਿ ਕੱਲ੍ਹ ਨੂੰ ਲੋਕ ਇਹਨਾਂ ਦੇ ਹਲਕਿਆਂ 'ਚ ਇਹ ਨਾ ਕਹਿਣ ਕਿ ਜਦੋਂ ਬੇਅਦਬੀ ਦਾ ਮਾਮਲਾ ਹੋਇਆ ਸੀਗਾ ਤੁਸੀਂ ਕਿਉਂ ਸਾਥ ਦਿੱਤਾ ਸੀਗਾ ਕਸੂਰਵਾਰ ਦਾ, ਜਿਹੜੇ ਕਸੂਰਵਾਰ ਸੀਗੇ ਉਹਨਾਂ ਦਾ। ਕਿਧਰੇ ਇਹ ਤਾਂ ਨਹੀਂ ਹੋ ਰਿਹਾ ਕਿ ਵੀ ਸਿਆਸੀ ਆਪਣੀ ਜ਼ਮੀਨ ਬਚਾਉਣ ਦੀ ਕੋਸ਼ਿਸ਼ ਹੋ ਰਹੀ? ਮਤਲਬ ਮੈਂ ਇਹ ਚਾਹੁੰਦਾ ਕਿ ਵੀ ਜੇ ਇੱਕ ਡਾਇਰੈਕਸ਼ਨ ਵੱਲ ਇਹ ਤੁਰਨਾ ਸ਼ੁਰੂ ਹੋਏ ਹੈ ਅਤੇ ਮੰਜ਼ਿਲ ਤੱਕ ਪਹੁੰਚਣ, ਠੀਕ ਹੈ ਨਾ, ਮਤਲਬ ਬੇਅਦਬੀਆਂ ਦੇ ਪਿੱਛੇ ਜਿਨ੍ਹਾਂ ਦਾ ਹੱਥ ਸੀਗਾ ਉਹਨਾਂ ਨੂੰ, ਉਹਨਾਂ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਇੱਥੇ ਧਾਰਨੀ ਸਾਹਿਬ ਹੁਣ ਕਹਿ ਰਹੇ ਸੀਗੇ ਵੀ ਹਾਂਜੀ ਰੈਲੀਆਂ, ਇਹ ਰੈਲੀਆਂ ਨਾਲ, ਇਹ ਰੈਲੀਆਂ ਸਿਰਫ ਸ਼ਕਤੀ ਪ੍ਰਦਰਸ਼ਨ ਹੈ। ਪਿਛਲੀ ਰੈਲੀ ਦੇ ਵਿੱਚ ਸਾਬਕਾ ਡਿਪਟੀ ਸੀ ਐਮ ਨੇ ਫੁਲਕਾ ਸਾਹਿਬ ਬਾਰੇ ਕੀ ਬੋਲਿਆ ਉਹ ਦੱਸਦੇ ਹੋਏ ਵੀ ਸ਼ਰਮ ਆਉਂਦੀ ਹੈ। ਕਹਿੰਦੇ ਮੈਨੂੰ ਤਾਂ ਲੱਗਿਆ ਵੀ ਫੁਲਕੇ ਦਾ ਤੁਸੀਂ ਹਜੇ ਪਰੌਂਠਾ ਬਣਾ ਦਿੱਤਾ ਹੁਣ। ਮਤਲਬ ਇਹੋ ਜਿਹੀ ਸ਼ਬਦਾਵਲੀ, ਇਹੋ ਜਿਹੇ ਵਰਡਸ ਇੱਕ ਸਾਬਕਾ ਡਿਪਟੀ ਸੀ ਐਮ ਦੇ ਮੂੰਹ ਨਿਕਲ ਰਹੇ ਆ। ਇੱਦਾਂ ਥੋੜ੍ਹਾ ਨਾ ਮੈਂ ਕਹਿੰਦਾ ਵੀ ਪੰਜਾਬ ਨੂੰ 2.5 ਲੱਖ ਕਰੋੜ ਦੇ ਕਰਜ਼ੇ ਛੱਡ ਕੇ ਚਲੇ ਗਏ, ਜਦੋਂ ਤੁਹਾਡਾ ਸਾਬਕਾ ਡਿਪਟੀ ਸੀ ਐਮ ਸਾਡਾ ਇਹੋ ਜਿਹਾ ਜਿਹਨੂੰ ਪਤਾ ਨਹੀਂ ਲੱਗਦਾ ਕਿੱਥੇ ਕੀ ਗੱਲ ਕਰਨੀ ਹੈ। ਅਤੇ ਮੁੱਦਿਆਂ ਦੀ ਗੱਲ ਤਾਂ ਮੈਂ ਕਹਿੰਦਾ ਧਾਰਨੀ ਸਾਹਿਬ ਜ਼ਿਆਦਾ ਬੈਟਰ ਕਰ ਲੈਂਦੇ ਆ, 100 ਗੁਣਾ ਬੈਟਰ ਕਰ ਲੈਂਦੇ ਆ ਇਹਨਾਂ ਦੇ ਅਕਾਲੀ ਦਲ ਦੇ ਆਗੂਆਂ ਨੂੰ। ਧਾਰਨੀ ਸਾਹਿਬ ਪ੍ਰਧਾਨ ਬਣਾ ਦਿੱਤਾ, ਬਿਲਕੁਲ ਐਗਜੈਕਟਲੀ। ਨਹੀਂ ਮੈਂ ਕਹਿੰਦਾ ਆਈ ਐਮ ਇੰਪ੍ਰੈਸਡ ਕਿ ਟੀਚਰਸ ਦੀ ਗੱਲ ਕਰ ਰਹੇ ਆ, ਆਈ ਐਮ ਇਹ ਟੀਚਰਸ ਦੀ ਗੱਲਾਂ ਇਹਨਾਂ ਦੀ ਰੈਲੀਆਂ 'ਚ ਕਿਉਂ ਨਹੀਂ ਹੁੰਦੀਆਂ? ਧਾਰਨੀ ਸਾਹਿਬ ਤੁਸੀਂ ਕਹਿੰਦੇ ਮੈਂ ਪ੍ਰਧਾਨ ਬਣਨਾ, ਬਿਲਕੁਲ ਬਣਾਓ ਜੀ।
देखो सानू सरदार सुखबीर सिंह बादल उन्हां दी प्रधानगी ते कोई विश्वास नहीं है, कोई शक नहीं हैगा, असी उन्हां दी काबिलियत ते सानू पूरा विश्वास हैगा। ਹੁਣ ਮੈਂ ਥੋੜਾ ਜਿਹਾ ਨਹੀਂ ਉਹ ਕਹਿ ਰਹੇ ਵੀ ਜਿਸ ਤਰੀਕੇ ਨਾਲ ਪੇਸ਼ ਆ ਰਹੇ ਆ, ਮੈਂ ਬਾਜਵਾ ਸਾਹਿਬ ਦੀ ਗੱਲ ਦਾ ਜਵਾਬ ਦਿੰਦਾ ਹਾਂ ਕਿ ਦੇਖੋ ਇਹਨਾਂ ਨੇ ਬਹੁਤ ਹੀ ਡਿਟੇਲ ਦੇ ਵਿੱਚ ਬਹੁਤ ਵਧੀਆ ਔਰ ਸੁਲਝੇਵੇ ਤਰੀਕੇ ਨਾਲ ਦੱਸਿਆ ਕਿ ਪਾਰਟੀਆਂ ਦੇ ਵਿੱਚ ਕੀ ਰੀਜ਼ਨਸ ਹੈਗੇ ਆ, ਕਿਉਂ ਇਸ ਤਰ੍ਹਾਂ ਦੇ ਉਹ ਉੱਠਦੇ ਆ। ਇਹ ਮੈਂ ਵੀ ਇਸ ਗੱਲ ਦੀ ਤਾਇਦ ਕਰਦਾ ਹਾਂ ਕਿ ਪਾਰਟੀਆਂ ਦੇ ਵਿੱਚ ਜਦੋਂ ਪਰਿਵਾਰ ਵੱਡੇ ਹੋ ਜਾਂਦੇ ਆ ਤਾਂ ਇਹ ਸੁਰ ਉੱਠਣੇ ਜ਼ਰੂਰ ਸ਼ੁਰੂ ਹੁੰਦੇ ਆ। ਚਲੋ ਮੈਨੂੰ ਇਹ ਦੱਸੋ, ਕਾਂਗਰਸ ਦੀ ਗੱਲ ਕਰ ਲਈ, ਮੈਨੂੰ ਕਾਂਗਰਸ ਨੂੰ ਛੱਡੋ, ਮੈਂ ਕਾਂਗਰਸ ਪੁੱਛਣਾ ਕਾਂਗਰਸ ਨੂੰ ਤਾਂ ਸਾਹਿਬ ਮੈਨੂੰ ਦੱਸੋ ਉਦਣ ਛੁੱਟੀ ਤੇ ਕੌਣ ਕੌਣ ਹੈ, ਕਿ ਛੁੱਟੀ ਕੈਂਸਲ ਕਰਨ ਲੱਗੇ ਹੋ? ਨਹੀਂ ਨਹੀਂ ਬਿਲਕੁਲ ਨਹੀਂ ਇਸ ਤਰ੍ਹਾਂ ਦੀ। ਦੇਖੋ ਗੱਲ, ਪਹਿਲੀ ਗੱਲ ਮੈਂ ਤੁਹਾਨੂੰ ਇਹ ਦੱਸਾਂ, ਤੁਸੀਂ ਛੁੱਟੀ ਤੇ ਕੌਣ ਕੌਣ ਦੀ ਗੱਲ ਕਰਦੇ ਆ, ਇਹ ਸਪੈਸ਼ਲੀ ਜਿਹੜੀ ਹੈਗੀ ਆ ਪਟਿਆਲੇ ਦੇ ਵਿੱਚ ਰੱਖੀ ਗਈ ਆ। ਪਟਿਆਲੇ ਦੇ ਵਿੱਚ ਅਸੀਂ ਜਿਹੜਾ ਹੈਗਾ ਡਿਊਟੀਆਂ ਲਾਵਾਂਗੇ ਕਿ ਕਿਹੜੇ ਕਿਹੜੇ ਬੰਦੇ ਤਾਂ ਜ਼ਰੂਰੀ ਹਾਜ਼ਰ ਹੋਣੇ ਚਾਹੀਦੇ ਆ ਔਰ ਬਾਕੀ ਕਿਹੜੇ ਕਿਹੜੇ ਆਪਸ਼ਨਲ ਹਾਜ਼ਰ ਹੋਣੇ ਚਾਹੀਦੇ ਆ। ਕੋਈ ਜ਼ਰੂਰੀ ਨਹੀਂ ਹੈਗਾ ਕਿ ਪਟਿਆਲੇ ਦੀ ਰੈਲੀ ਦੇ ਵਿੱਚ ਤਰਨ ਤਰਨ ਜਾਂ ਗੁਰਦਾਸਪੁਰ ਤੋਂ ਵੀ ਆ ਕੇ, ਯਾਨੀ ਕਿ ਤੁਹਾਨੂੰ ਉਮੀਦ ਹੈ ਵੀ ਹੁਣ ਉਹਨਾਂ ਨੇ ਆਉਣਾ ਹੀ ਨਹੀਂ? ਨਹੀਂ ਆਉਣਗੇ, ਬਿਲਕੁਲ ਆਉਣਗੇ ਜੀ। ਹਜੇ ਤੁਸੀਂ ਕਹਿ ਰਹੇ ਡਿਊਟੀਆਂ ਲਾਵਾਂਗੇ, ਡਿਊਟੀਆਂ ਤੋਂ ਲੱਗ ਚੁੱਕੀਆਂ, ਤਿਆਰੀਆਂ ਹੋ ਰਹੀਆਂ, ਸਭ ਹੋ ਰਿਹਾ, ਸੱਦੇ ਪੱਤਰ ਵੰਡੇ ਜਾ ਰਹੇ ਆ, ਜਾ ਜਾ ਕੇ ਘਰ ਘਰ ਕਿਹਾ ਜਾ ਰਿਹਾ ਜੀ ਕਿਹਨੇ ਤਿਆਰੀਆਂ ਕਰਨੀਆਂ। ਅਸੀਂ ਕਹਿ ਸਕਦੇ ਦੇਖੋ ਪੋਸੀਬਲ ਹੈਗਾ ਕਿ ਨਵੀਂ ਲਿਸਟ ਆਊਗੀ ਵੀ ਸਟੇਜ ਤੇ ਕੌਣ ਕੌਣ ਬੈਠੂਗਾ, ਫੋਟੋ ਕਿੰਦੀ ਕਿੰਦੀ ਲੱਗੂਗੀ, ਨਵੀਂ ਲਿਸਟ ਆ ਰਹੀ ਹੈ ਕੋਈ? ਨਹੀਂ ਨਹੀਂ, ਦੱਸ ਦੋ ਨਾ ਫਿਰ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਜਿਹੜੇ ਸਤਿਕਾਰਯੋਗ ਸਾਡੇ ਪਾਰਟੀ ਦੇ ਲੀਡਰ ਹੈਗੇ ਆ ਉਹਨਾਂ ਨੂੰ ਸਾਰਿਆਂ ਨੂੰ ਹੁਣੇ ਕਿਹਾ ਵੀ ਤਰਨਤਾਰਨ ਤੋਂ ਗੁਰਦਾਸਪੁਰ ਤੋਂ ਸੋਚਣਾ ਪਊਗਾ। ਜੇ ਵਾਜਾ ਉੱਥੋਂ ਉੱਠ ਰਹੀਆਂ, ਜੇ ਵਾਜਾ ਉੱਥੋਂ ਉੱਠ ਰਹੀਆਂ, ਉਹ ਆਪ ਹੀ ਕਹਿ ਰਹੇ ਅਸੀਂ ਨਹੀਂ ਜਾਣਾਗਾ, ਇਹਦੇ ਮਤਲਬ ਤੁਸੀਂ ਸੱਦਿਆ ਨਹੀਂ ਸੀਗਾ, ਆਪ ਹੀ ਕਹਤਾ ਤੁਸੀਂ ਜਾਣਾ ਨਹੀਂਗਾ, ਕੋਈ ਵਾਜਾ ਹੈ ਹੀ ਨਹੀਂ, ਤੁਹਾਡੇ ਤੁਸੀਂ ਸੋਚ ਰਹੇ ਆ, ਤੁਸੀਂ ਆਪ ਹੀ ਆਪਦੇ ਬਿਆਨਾਂ ਨੂੰ ਕੰਟਰਡਿਕਟ ਕਰ ਰਹੇ ਹੋ ਤਾਰਨੀ ਸਾਹਿਬ। ਤੁਸੀਂ ਕਹਿ ਰਹੇ ਜ਼ਰੂਰੀ ਨਹੀਂਗਾ, ਉਹਨਾਂ ਨੇ ਆਪ ਹੀ ਫਿਰ ਕਹਤਾ ਵੀ ਭਾਈ ਅਸੀਂ ਨਹੀਂ ਆਉਣਾ ਰੈਲੀ 'ਚ? ਨਹੀਂ ਨਹੀਂ ਬਿਲਕੁਲ, ਦੇਖੋ ਬਿਲਕੁਲ ਨਹੀਂ ਮੈਂ ਇਹ ਕਿਹਾ ਹੈਗਾ, ਇਹ ਆਪਸ਼ਨਲ ਵਾਲੀ ਗੱਲ ਹੈਗੀ ਹੈ। ਆ ਵੀ ਸਕਦਾ ਦੇਖੋ ਕਿਸੇ ਦੀ ਤਬੀਅਤ ਵੀ ਖਰਾਬ ਹੋ ਸਕਦੀ ਹੈ, ਘਰੇਲੂ ਕੰਮ ਵੀ ਹੋ ਸਕਦਾ, ਕੋਈ ਇਸ ਤਰ੍ਹਾਂ। ਦੇਖੋ ਇੱਕ ਮੀਟਿੰਗ ਹੋਈ ਹੈ ਜਿਹੜੀ ਪ੍ਰੈਸ ਕਾਨਫਰੰਸ ਹੋਈ ਹੈ ਜਿਹਨੂੰ ਤੁਸੀਂ ਬਹੁਤ ਵੱਡਾ ਬਾਬ ਰੋਲ ਬਣਾਇਆ, ਉਹਦੇ ਵਿੱਚ ਇੱਕ ਵੀ ਲਫ਼ਜ਼ ਇਸ ਤਰ੍ਹਾਂ ਦਾ ਦੱਸ ਦਿਓ ਜਿਹੜਾ ਉਹਨਾਂ ਦੀ ਕੋਈ ਬਾਗੀ ਸੁਰ ਹੋਵੇ ਕਿ ਅਸੀਂ ਪਾਰਟੀ ਦੇ ਖਿਲਾਫ਼ ਹੈਗੇ ਹਾਂ ਜਾਂ ਅਸੀਂ ਪਾਰਟੀ ਨੂੰ ਅਲਵਿਦਾ ਕਹਿ ਰਹੇ ਹਾਂ ਜਾਂ ਪਾਰਟੀ ਛੱਡ। ਦੇਖੋ ਮੈਂ ਇਹ ਗੱਲ ਬਿਲਕੁਲ ਨਾ ਤਾਂ ਬੱਚੇ ਜਿਨ੍ਹਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ, ਨਾ ਤੁਸੀਂ ਬੱਚਿਓ ਜਿਨ੍ਹਾਂ ਨੂੰ ਸਮਝ ਨਹੀਂ ਆਈ, ਨਾ ਜਿਨ੍ਹਾਂ ਨੇ, ਦੇਖੋ ਜਿਨ੍ਹਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ ਉਹ ਤੁਸੀਂ ਸੋਚ ਸਮਝੋ ਵੀ ਉਸ ਪ੍ਰੈਸ ਕਾਨਫਰੰਸ ਦਾ ਹੁਣ ਤੁਸੀਂ ਸਮਝੋ ਉਹਨਾਂ ਨੂੰ ਨਿਬੜਨਾ ਕਿਵੇਂ, ਤੁਸੀਂ ਸਮਝੋ ਤੁਸੀਂ ਸਮਝੋ ਧਾਰਨੀ ਸਾਹਿਬ ਨਿਬੜਨਾ ਕਿਵੇਂ ਉਹਨਾਂ ਨਾਲ? ਦੇਖੋ ਸਾਡਾ ਪਾਰਟੀ ਦਾ ਹੋ ਹੈਗਾ, ਉਹਨਾਂ ਨੇ ਤਾਂ ਤੁਹਾਡੇ ਤੇ ਪੋਲੀਟੀਕਲ ਪ੍ਰੈਸ਼ਰ ਪਾਇਆ ਸੀਗਾ ਭਾਈ, ਸਾਡੇ ਨਾਲ ਆ ਗੱਲ ਕਰ ਲਓ, ਨਹੀਂ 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 ਗੱਲ ਮੰਨਦੀ ਪਈ, ਅਗਲੇ ਨੇ ਕਹਿਤਾ ਹੁਣੇ ਬਿਮਾਰ ਆ ਅਸੀਂ। ਦੇਖੋ ਉਹਨਾਂ ਨੇ ਸਪਸ਼ਟ ਤੌਰ ਤੇ ਗੱਲ ਕੀਤੀ ਹੈ, ਉਹਨਾਂ ਕਿਹਾ ਵੀ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਬਾਕੀ ਜਿਹੜੀ ਉਹਨੇ ਦੋ ਤਿੰਨ ਚੀਜ਼ਾਂ ਗੱਲਾਂ ਕੀਤੀਆਂ ਸੀ ਆ ਕੇ ਪਾਰਟੀ, ਉਹ ਉਹਨਾਂ ਕਿਹਾ ਸਭ ਅੱਛਾ ਨਹੀਂ ਹੈ, ਧਿਆਨ ਰੱਖਣਾ ਚਾਹੀਦਾ ਪਾਰਟੀ ਨੂੰ, ਇਹਨਾਂ ਚੀਜ਼ ਧਿਆਨ ਰੱਖਣਾ ਚਾਹੀਦਾ ਕਿ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਸਭ ਅੱਛਾ ਨਹੀਂ ਹੈ, ਉਹ 'ਚ ਬੜੀਆਂ ਇਸ ਤਰ੍ਹਾਂ ਦੀਆਂ ਗੱਲਾਂ ਹੋ ਰਹੀਆਂ ਨੇ ਕਿ ਜਿਹੜੀਆਂ ਕਿ ਸਾਡੀ ਜਿਹੜੀ ਸਿੱਖ ਕੌਮ ਜਾਂ ਬਹੁਤ ਆਪਾਂ ਸਿੱਖ ਮਿਨੀ ਪਾਰਲੀਮੈਂਟ ਹੈ ਉਹਨੂੰ ਠੇਸ ਪਹੁੰਚ ਰਹੀ ਹੈ ਜਾਂ ਸੁਧਾਰ ਕਰਨਾ ਚਾਹੀਦਾ। ਕਿ ਅਕਾਲੀ ਦਲ ਦੇ ਵਿੱਚ ਵੀ ਉਹਨਾਂ ਨੇ ਜਦੋਂ ਗੱਲ ਕੀਤੀ ਆ ਕਿ ਉਹਨਾਂ ਨੇ ਵੀ ਕਿਹਾ ਵੀ ਸਭ ਉਹਦੇ 'ਚ ਵੀ ਸਭ ਅੱਛਾ ਨਹੀਂ ਹੈਗਾ, ਉਹਨਾਂ ਨੇ ਇਕੱਲੀ ਇਕੱਲੀ ਗੱਲ ਨੂੰ ਉਹਨਾਂ ਨੇ ਪ੍ਰੋਗੰ ਗੱਲ ਕੀਤੀ ਆ ਕਿ 3 ਲੀਟਰਾਂ ਦਾ ਆਉਣਾ ਬਹੁਤ ਵੱਡੀ ਗੱਲ ਹੈ, ਕੱਲਾ ਵਿਰੋਧ ਇਸ ਕਰਕੇ ਨਹੀਂ ਸੀਗਾ ਕਿ ਕੁਝ ਨਹੀਂ ਕੋਈ ਮਿਲ ਜਾਵੇ ਉਹਦਾ ਮਿਲ ਜਾਵੇ ਕੋਈ, ਦੇਖੋ ਗੱਲ ਕੀ ਉਹਦਾ ਕੀ ਮਿਲਣਾ ਸੀ ਆ ਕੀ, ਉਹ ਤਾਂ ਗੱਲ ਇਹ ਉੱਠੀ ਆ ਕਿ ਨਾ ਜਦੋਂ ਤੁਸੀਂ ਇਹ ਤੁਸੀਂ ਦੇਖੋ ਕਿ ਵੀ ਇਹ ਧਿਆਨ ਮਾਰੋ ਕਿ ਜਿਹੜੀ ਪਿਛਲੇ ਕਾਫੀ ਸਮੇਂ ਤੋਂ ਚੀਜ਼ਾਂ ਸਾਹਮਣੇ ਆ ਰਹੀਆਂ ਨੇ ਔਰ ਹੁਣ ਬੇਅਦਬੀ ਦੇ ਮਾਮਲੇ 'ਚ ਸਾਨੂੰ ਸਭ ਨੂੰ ਪਤਾ ਸੀਗਾ ਵੀ ਇਹ ਕੰਮ ਜੋ ਹੋਣਾ ਰਿਪੋਰਟ ਆਏਗੀ, ਵਿਵਾਦ ਹੋਏਗਾ, ਵਿਵਾਦ ਚੱਲੇਗਾ ਕਿ ਠੀਕ ਹੈ। ਅਕਾਲੀ ਦਲ ਨੇ ਸਵੀਕਾਰ ਨਹੀਂ ਕੀਤਾ ਜੀ, ਅਸੀਂ ਤਾਂ ਅੱਜ ਵੀ ਕਹਿੰਦੇ ਹਾਂ ਤੁਸੀਂ ਆਪ ਇੰਨੀ ਵੀ ਡਿਬੇਟ ਕੀਤੀ ਵੀ ਦੋ ਬੰਦੇ ਕੁਛ ਤਾਂ ਜਿਹੜੇ ਨੌਜਵਾਨ ਜਿਹੜੇ ਇੱਕ ਮਾਰੇ ਗਏ ਆ ਕੇ ਬੰਦੇ, ਕਹਿੰਦੇ ਕਿਸੇ ਨੇ ਤਾਂ ਮਾਰਿਆ ਆ ਕੇ ਜੀ, ਔਡਰ ਕਿਸੇ ਦਾ ਤਾਂ ਹੋਇਆ ਆ ਕੇ ਜੀ, ਕੁਛ ਤਾਂ ਗੱਲ ਚੱਲੀ। ਇਸੇ ਤਰ੍ਹਾਂ ਜਦੋਂ ਹੁਣ ਜਦੋਂ ਨਿੱਕੀ ਨਿੱਕੀ ਗੱਲਾਂ ਸਾਹਮਣੇ ਆਈਆਂ ਆ ਕੇ ਜਦੋਂ ਇਹਨਾਂ ਕੋਲ ਸੀਨੀਅਰ ਜਿਹੜੇ ਪਾਰਟੀ ਨੂੰ ਚਲਾਉਣ ਵਾਲੇ ਲੀਡਰ ਜਿਹੜੇ ਸੀਗੇ ਆ ਕੇ ਜਿਹੜੇ ਪ੍ਰੈਜ਼ੀਡੈਂਟ, ਜਦੋਂ ਉਹਨਾਂ ਨੂੰ ਕੋਈ ਜਵਾਬ ਨਹੀਂ ਆਇਆ, ਜਦੋਂ ਤੁਸੀਂ ਪ੍ਰੈਸ ਕਾਨਫਰੰਸ ਕੀ ਸਾਨੂੰ ਮੀਡੀਆ ਨੂੰ ਵੀ ਰੂਬਰੂ ਨਹੀਂ ਹੋ ਰਹੇ, ਫਿਰ ਟਕਸਾਲੀ ਨੇਤਾਵਾਂ ਨੂੰ ਥੋੜ੍ਹਾ ਜਿਹਾ ਲੱਗਾ ਤੁਸੀਂ ਅੱਗੇ ਕਰਿਆ, ਉਹਨਾਂ ਨੂੰ ਫਿਰ ਥੋੜ੍ਹਾ ਮੌਕਾ ਮਿਲਿਆ ਬੋਲਣ ਦਾ ਕਿ ਤੁਸੀਂ ਇਹ ਦੇਖੋ ਬਹੁਤ ਇੱਕ ਸੋਚਣ ਅਤੇ ਵਿਚਾਰ ਕਰਨ ਵਾਲੀ ਗੱਲ ਹੈ। ਇਹ ਅਕਾਲੀ ਦਲ ਦੇ ਵਿੱਚ ਜੇਕਰ ਅੱਗੇ ਜਗਦੇਵ ਸਿੰਘ ਤਲਵੰਡੀ ਹਣੀ ਹੁੰਦੇ ਸੀ ਆ ਕੇ, ਗੁਰਚਰਨ ਸਿੰਘ ਟੋੜਾ ਸੀਗੇ ਆ ਕੇ, ਉਹਨਾਂ ਨੂੰ ਉਹਨਾਂ ਸਿਆਸਤ ਬਾਰੇ ਉਹਨਾਂ ਕੋਲ ਕੁਛ ਅਕਾਲੀ ਲੀਡਰ ਡਰਦੇ ਹੀ ਕਮਾਂਡ ਸੀਗੀ ਹੁੰਦਾ ਸੀਗਾ ਵੀ ਬੜੇ ਸੀਨੀਅਰ ਲੀਡਰ ਹੈਗੇ ਨੇ। ਜਦੋਂ ਉਹਨਾਂ ਦੇ ਗੁਜ਼ਰ ਜਾਣ ਤੋਂ ਬਾਅਦ ਜੋ ਅਕਾਲੀ ਦਲ ਦਾ
जो देखे जाए आके ये कहता जी यदा मुंडा जी ए जी ओदा मुंडा जी है कांग्रेस कांग्रेस भी इदा है कल्चर लेकिन मैं देखे देखे भी ये हर कोई ना अपने बेटे नू परिवार नू प्रमोट कर चक्कर दे विच पार्टी का जेड़ा जेड़े सिद्धांतों सिद्धांतों खत्म करन दे लगे पे ने गलत गल है जी जेड़ा मेहनत करदा उहनू अणचिता के परिवारवाद तुसीं कत्तो चलाओगे आके इह गल ग्याणी आणी जी आके चाहे उहनां दे बेटे अगे आए ने लेकिन उहनां देणे मजबूरी होएगी मैं कहना जी आके ਉਹਨਾਂ ਇਲਾਕੇ 'ਚ ਕੌਣ ਕੁਛ ਸਪੈਟ ਕਰ ਜਾਏਗਾ ਕਿ ਮਸਲਾ ਪਰਿਵਾਰਾਂ ਦਾ ਹੀ ਹੈ ਸਰ ਨਿਰਮਲ ਸਿੰਘ ਕਾਲੋਂ ਜੀ ਸਪੀਕਰ ਸੀਗੇ ਉਹ ਜਾਂ ਉਹਨਾਂ ਦੇ ਕੋਈ ਇਲਾਕੇ 'ਚ ਕੋਈ ਆ ਕੇ ਦੂਜਾ ਬੰਦਾ ਗ੍ਰਾਂਟ ਵੰਡਦਾ ਸੀ ਆ ਕੇ ਕਾਲੋਂ ਸਾਹਿਬ ਵਿਧਾਨ ਸਭਾ 'ਚ ਜਦੋਂ ਸੈਸ਼ਨ ਦੱਬ ਸਦਾ ਕਰਦੇ ਸੀ ਆ ਕੇ ਕਾਲੋਂ ਸਾਹਿਬ ਵੀ ਅੰਦਰੋਂ ਦੇਖੋ ਕੁਛ ਨਾ ਕੁਛ ਸਾਰੇ ਲੀਡਰ ਕਿਸੇ ਨਾ ਕਿਸੇ ਤੁਸੀਂ ਬਹਿ ਜਾਓ ਆ ਕੇ ਤੁਹਾਨੂੰ ਦੱਸ ਦੇਣਗੇ ਭਾਈ ਸਾਹਿਬ ਨਾਰਾਜ਼ਗੀ ਹੈ ਦੂਰ ਕਰਨੀ ਚਾਹੀਦੀ ਹੈ ਮਸਲਾ ਪਰਿਵਾਰਾਂ ਦਾ ਹੀ ਹੈ ਕੁੱਲ ਮਿਲਾ ਬਿਲਕੁਲ ਚਲੋ ਬਹੁਤ ਧੰਨਵਾਦ ਸੁਬੀਰ ਬਾਜਵਾ ਤੁਹਾਡਾ ਤਾਰਨੀ ਸਾਹਿਬ ਤੁਹਾਡਾ ਸੁਹੇਲ ਸਾਹਿਬ ਤੁਹਾਡਾ ਜਸਤੇਜ ਸਿੰਘ ਤੁਹਾਡਾ ਮਸਲਾ ਪਰਿਵਾਰਾਂ ਦਾ ਹੈਗਾ ਤੇ 7 ਤਰੀਕ ਨੂੰ ਰੈਲੀਆਂ ਦਾ ਰੌਲਾ ਪਵੇਗਾ ਤੇ ਅਸੀਂ ਉਮੀਦ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਸ਼ਾਂਤੀ ਰਹੇ ਉਸ ਦਿਨ ਕਿਉਂਕਿ ਮਸਲਾ ਇਹ ਪਰਿਵਾਰਾਂ ਦਾ ਹੈਗਾ ਜੇ ਪੰਜਾਬ ਦਾ ਮਸਲਾ ਹੁੰਦਾ ਤਾਂ ਸ਼ਾਇਦ ਕਹਾਣੀ ਹੋਰ ਹੁੰਦੀ ਤਸਵੀਰ ਕੁਝ ਹੋਰ ਦਿਖਦੀ ਜੇ ਉਸ ਕਰਕੇ ਵਿਰੋਧ ਹੁੰਦਾ ਤਾਂ ਸਾਨੂੰ ਵੀ ਚੰਗਾ ਲੱਗਦਾ ਪਰ ਇਹ ਵਿਰੋਧ ਪਰਿਵਾਰਾਂ ਦਾ ਆਪਸੀ ਵਿਰੋਧ ਹੈ ਜਿਸ ਵਿੱਚ ਪੰਜਾਬ ਦੇ ਮੁੱਦਿਆਂ ਨੂੰ ਲਾਂਬੂ ਲਾਇਆ ਜਾ ਰਿਹਾ ਅਤੇ ਤੁਸੀਂ ਇਹਨਾਂ ਰੈਲੀਆਂ ਨੂੰ ਚੰਗੀ ਤਰ੍ਹਾਂ ਸਮਝ ਲਿਓ ਕਿ ਕੌਣ ਕਿੰਦੀ ਗੱਲ ਕਰਦਾ ਪਿਆ ਜੇ ਤੁਹਾਡੀ ਗੱਲ ਕਰਦਾ ਪਿਆ ਹੋਵੇ ਤਾਂ ਸੁਣ ਲਿਓ ਅਤੇ ਜੇ ਜਿਹੜਾ ਗੱਲ ਤੁਹਾਡੀ ਕਰਦਾ ਪਿਆ ਹੋਵੇ ਤਾਂ ਵੋਟਾਂ ਆਉਣਗੀਆਂ ਉਹਨਾਂ ਜਾ ਕੇ ਵੋਟ ਵੀ ਪਾਇਆ ਜੀ ਬਹੁਤ ਧੰਨਵਾਦ